हेलो स्टूडेंट्स, वेलकम टू सावल क्लासेस। सावल क्लासेस दे ऑनलाइन प्लेटफॉर्म में तुहाडा स्वागत है। मोस्ट वेलकम तुहाडा सारेयां दा। गुड आफ्टरनून, वेरी गुड आफ्टरनून स्टूडेंट्स, सत श्री अकाल, आदाब, नमस्ते। सारे ही स्टूडेंट्स दा मोस्ट वेलकम फर्स्ट क्लास दे विच। पीएस सेट दे लई तुहाडी क्लास हैगी है, डे फर्स्ट तुहाडी क्लास हैगी है। वेरी गुड आफ्टरनून जी। तो सब तो पहला दब के कर दो जी लाइक, सब्सक्राइब एंड शेयर कर दो। सारे ही स्टूडेंट जल्दी जल्दी शेयर करो, वध तो वध शेयर कर दो क्लास नू, ताकि होर स्टूडेंट जिहड़े हैगे अपने नाल लाइव हो सकन जी। सावल क्लासेस दे यूट्यूब चैनल ते जाके हुने ही तुसी सावल क्लासेस नू उत्थे सब्सक्राइब करो। जिहड़े फर्स्ट डे जिन्होंने ज्वाइन किया है, मतलब कि जिन्होंने पहला सब्सक्राइब नहीं किया होया, ठीक है, जिन्होंने किया हो बहुत वधिया, ठीक है, शेयर करो दब के। लो जी, तुहाडे लई इनफॉर्मेशन हैगी है, तुहानू जान के खुशी होएगी कि 1 सितंबर तो जिहड़ा हैगा अपना बेस्ट स्टार्ट होण जा रहा हैगा, ठीक है जी। पी एस टैट जिहड़ा हैगा, पी एस टैट दे लई तुसीं अगर पी एस टैट की तैयारी कर रहे हैगे हो, वधिया तरीके दे नाल तुसीं तैयारी करना चाहते हैगे हो, तो तुसीं जिहड़ा हैगा सावल क्लासिस दे नाल जुड़ो, तो सावल क्लासिस दा जिहड़ा हैगा ये वाला कोर्स जिहड़ा हैगा परचेज करो। इसकी टोटल फीस जी है 7000 रहेगी। कंप्लीट टॉपिक वाइज तुम्हें थ्योरी करवाई जाएगी। जो फीचर्स है, देखो कि फीचर्स है, क्यों तुम इसमें ज्वाइन करना है, ठीक है। किसी चीज़ में अपना कोई ज्वाइन करते हैं उसका कोई ना कोई रीजन तो रहता है ना, तो इसका रीजन देखो सावल क्लासेस में तुम क्यों ज्वाइन करना है, क्योंकि इसके फीचर्स ही इन्ने वधिया है। देखो कंप्लीट टॉपिक वाइज थ्योरी करवाई जाती है, कंप्लीट टॉपिक वाइज एमसीक्यूज करवाए जाते हैं, कंप्लीट टॉपिक वाइज तुम्हें टेस्ट लाए जाते हैं। ये टेस्ट मतलब ये होंगे है फुल लेंथ टेस्ट होंगे है, मोक टेस्ट भी थोड़े लाए जाते हैं। प्रीवियस ईयर के पेपर जो है वो भी तुम जो है शेयर कर, मतलब इसमें जो है इसकी तैयारी करवाई जाती है, ये भी सॉल्व करवाए जाते हैं जी, ठीक है। तुसी पेपर जो है यानी कि जो पी एस टैट के लिए मैथ साइंस की अगर तैयारी कर रहे हैं हो, तो तुम कोर्स में ज्वाइन कर सकते हैं। अगर तुसी एस एस की तैयारी कर रहे हैं हो, तो ज्वाइन कर सकते हैं हो, ठीक है। अगर तुसी ई टी टी पेपर 1 का यानी कि पेपर देना है, पी एस टैट का पेपर देना है, तो तुसी जो है इस कोर्सिज जो है ज्वाइन कर सकते हैं हो। तुसी सावल क्लासेस की जी ऐप जी है इसमें तुसी इतों अपना कोर्स परचेज कर सकते हैं हो। इतने तुहानू नंबर दिते हुए है, इस नंबर के उपर कॉल करके भी तुसी जो है अपना कोर्स जो है परचेज कर सकते हैं हो जी, ठीक है। तो दबके कर दो जी शेयर सारे स्टूडेंट्स। तो देखो फर्स्ट जो अपना यानी कि अज का जो लैक्चर रहेगा मॉडर्न हिस्ट्री के नाल रिलेटिड अपने एमसीक्यूज रहेंगे। अज यूरोपियन कंपनीज जगिया, यूरोपियन कंपनी का भारत में आगमन जो हो उस इंपॉर्टेंट एमसीक्यूज आप इतने कर जा रहे हैं जी। फर्स्ट क्वेश्चन देखो, हेठ लिखे विचों नीला पानी योजना नाल संबंधित है, ठीक है, की संबंधित है नीला पानी योजना के नाल। विच ऑफ द फॉलोइंग इज रिलेटेड टू ब्लू वाटर स्कीम, यानी कि नीला पानी योजना जी सी कि व्यक्ति ने शुरू की सी, वो दसना है डी अलमीडा ने, अल्बुकर्क ने, डुपले ने, रॉबर्ट क्लाइव ने। तो क्वेश्चन नंबर फर्स्ट जो है अपना इसका सही आंसर की रहेगा, क्वेश्चन नंबर फर्स्ट का मैं सही आंसर दसो कि वो केड़ा व्यक्ति सीगा जिसने कि नीला पानी योजना जी सी स्टार्ट की। तो बिल्कुल जी, इसका करैक्ट आंसर जो रहेगा अपना फर्स्ट ऑप्शन जो है डी अलमीडा। डी अलमीडा जो इन्होंने कौन से फर्स्ट वॉइस रॉय से, फर्स्ट वॉइस रॉय से कि पुर्तगालिया के, ठीक है, ये पुर्तगालिया के जोड़े से, ठीक है। डी अलमीडा जो फर्स्ट वॉइस रॉय से पुर्तगाली वॉइस रॉय से, ठीक है। ये समुद्र के राही जो यानी कि व्यापार करते थे, तो यह जो नीला पानी योजना जी सी कि यानी कि ब्लू वाटर पॉलिसी जी है कि द्वारा स्टार्ट की गई सी, ये की गई सी अलमीडा के द्वारा। तो यह क्यों की गई सी स्टूडेंट्स, क्योंकि जो नीला पानी योजना जी सी ना, यानी कि समुद्र के उपर जो कंट्रोल करना चाहते थे, ठीक है, की करना चाहते थे ये पुर्तगाली जो ये समुद्र के उपर कंट्रोल करना चाहते थे, क्यों, क्योंकि जोड़े जो भी व्यापारी होंगे सके वह समुद्र के राही व्यापार करते थे, ठीक है। तो ये एरिया जो समुद्री एरिया जो इन्होंने अपने अधीन कर लिया पुर्तगालिया ने, कि इतों जो भी बंदा व्यापार करेगा, ठीक है, वह सानू जो है टैक्स दे के जाए, ठीक है, तो उस तो बाद जो है वह इतों व्यापार कर सकता है जी, ठीक
ਠੀਕ ਹੈ। ਤੇ ਇਹ ਯਾਨੀ ਕਿ ਜਿਹੜੀਆਂ ਜਿਹੜੀਆਂ ਪੁਰਤਗਾਲੀ ਜਿਹੜੇ ਸਿੰਧ ਸੀਗੇ, ਪੁਰਤਗਾਲੀਆਂ ਦੀਆਂ ਬਸਤੀਆਂ ਜਿੱਥੇ ਇਹ ਰਹਿੰਦੇ ਸੀਗੇ, ਠੀਕ ਹੈ, ਉਹ ਇਹਨਾਂ ਦੇ ਇਲਾਕੇ ਜਿਹੜੇ ਸੀਗੇ ਕਿੱਥੇ ਵਸੇ ਹੋਏ ਸੀਗੇ, ਤਾਂ ਜਿਹੜੇ ਜਿਵੇਂ ਆਹ ਮੰਨ ਲਓ ਕਿ ਸਮੁੰਦਰ ਹੈਗਾ, ਠੀਕ ਹੈ, ਤੇ ਸਮੁੰਦਰ ਦੇ ਨਾਲ ਦਾ ਏਰੀਆ ਜਿਹੜਾ ਹੁੰਦਾ ਹੈਗਾ ਤਟੀਆ ਰੇਖਾ, ਤਟੀਆ ਰੇਖਾ ਯਾਨੀ ਕਿ ਸਮੁੰਦਰ ਦੇ ਨਾਲ ਦਾ ਇਲਾਕਾ ਜਿਹੜਾ ਸੀਗਾ ਇੱਥੇ, ਯਾਨੀ ਕਿ ਇਹਨਾਂ ਨੇ ਆਪਣੀਆਂ ਬਸਤੀਆਂ ਬਣਾਈਆਂ ਹੋਈਆਂ ਸੀਗੀਆਂ, ਠੀਕ ਹੈ। ਤੇ ਇਹ ਯਾਨੀ ਕਿ ਪੂਰਾ ਇਹਨਾਂ ਦਾ ਕੰਟਰੋਲ ਸੀਗਾ। ਤੇ ਬਲੂ ਵਾਟਰ ਪਾਲਿਸੀ ਸਪੈਸ਼ਲੀ ਕੁਐਸਚਨ ਆਪਾਂ ਨੂੰ ਪੁੱਛਿਆ ਜਾਂਦਾ ਹੈਗਾ ਕਿਸਦੇ ਦੁਆਰਾ ਸ਼ੁਰੂ ਕੀਤਾ ਗਿਆ ਸੀਗਾ, ਤੇ ਡੀ ਅਲਮੀਡਾ ਦੇ ਦੁਆਰਾ ਸ਼ੁਰੂ ਕੀਤਾ ਗਿਆ ਸੀਗਾ। ਜਿਹੜੇ ਡੀ ਅਲਮੀਡਾ ਸੀਗੇ, ਡੀ ਅਲਮੀਡਾ ਟਾਈਮ ਪੀਰੀਅਡ ਕਿੰਨਾ ਸੀਗਾ ਡੀ ਅਲਮੀਡਾ ਦਾ, ਤਾਂ ਇਹਨਾਂ ਦਾ ਟਾਈਮ ਪੀਰੀਅਡ ਸੀਗਾ ਕਿੰਨਾ ਸੀਗਾ ਜੀ, 1505 ਤੋਂ ਲੈ ਕੇ 1509 ਤੱਕ ਜਿਹੜਾ ਹੈਗਾ ਇਹਨਾਂ ਦਾ ਟਾਈਮ ਪੀਰੀਅਡ ਸੀਗਾ, ਠੀਕ ਹੈ। ਇਸ ਗੱਲ ਨੂੰ ਤੁਸੀਂ ਧਿਆਨ ਰੱਖੋਗੇ, ਇੰਪੋਰਟੈਂਟ ਕੁਐਸਚਨ ਹੈਗਾ, ਫਸਟ ਕੁਐਸਚਨ ਹੀ ਆਪਣਾ। ਨੇਮ ਦਾ ਫ੍ਰੈਂਚ ਜਨਰਲ ਹੂ ਵਾਜ਼ ਡਿਫੀਟਿਡ ਇਨ ਦਾ ਵਾਰ ਆਫ ਵਾਂਡੀਵਾਸ਼ ਇਨ 1761। ਫ੍ਰਾਂਸੀਸੀ ਸੈਨਾਪਤੀ ਦਾ ਨਾਂ ਦੱਸਣਾ ਹੈਗਾ ਜੋ 1760 ਈਸਵੀ ਵਿੱਚ ਵਾਂਡੀਵਾਸ਼ ਯੁੱਧ ਵਿੱਚ ਪਰਾਜਿਤ ਹੋਇਆ ਸੀਗਾ ਜੀ, ਠੀਕ ਹੈ। ਤਾਂ ਕੁਐਸਚਨ ਨੰਬਰ ਜਿਹੜਾ ਹੈਗਾ ਇਸਦਾ ਫਸਟ ਜਿਹੜਾ ਹੈਗਾ ਇਸਦਾ ਸਹੀ ਆਨਸਰ ਕੀ ਆਏਗਾ ਆਪਣਾ, ਕਿ ਜਿਹੜਾ ਵਾਂਡੀਵਾਸ਼ ਦੇ ਯੁੱਧ ਦੇ ਵਿੱਚ ਜਿਹੜਾ ਸੀਗਾ ਹਾਰ ਗਿਆ ਸੀਗਾ, ਠੀਕ ਹੈ, ਉਹ ਫ੍ਰਾਂਸੀਸੀ ਸੈਨਾਪਤੀ ਦੱਸਣਾ ਹੈਗਾ, ਠੀਕ ਹੈ। ਕਾਊਂਟ ਲਾਲੀ, ਮਾਰਟਿਨ, ਡੁਪਲੇ, ਕੋਈ ਨਹੀਂ। ਹਾਂਜੀ, ਕੁਐਸਚਨ ਨੰਬਰ ਸੈਕਿੰਡ ਜਿਹੜਾ ਹੈਗਾ ਇਸਦਾ ਸਹੀ ਆਨਸਰ ਕੀ ਰਹੇਗਾ ਆਪਣਾ, ਕੁਐਸਚਨ ਨੰਬਰ ਸੈਕਿੰਡ ਜਿਹੜਾ ਹੈਗਾ ਇਸਦਾ ਸਹੀ ਆਨਸਰ ਕੀ ਰਹੇਗਾ ਆਪਣਾ। ਜਲਦੀ ਸਾਰੇ ਸਟੂਡੈਂਟਸ, ਸਾਰੇ ਹੀ ਸਟੂਡੈਂਟਸ ਐਕਟਿਵ ਹੋ ਕੇ ਜਿਹੜਾ ਹੈਗਾ ਇਸ ਨੂੰ ਜਿਹੜਾ ਹੈਗਾ ਯਾਨੀ ਕਿ ਜਿਹੜਾ ਹੈਗਾ ਤੁਸੀਂ ਆਨਸਰ ਦੇਣਾ ਹੈਗਾ ਸਭੀ ਸਟੂਡੈਂਟਸ, ਚਾਹੇ ਉਹ ਤੁਹਾਡਾ ਰੋਂਗ ਹੋ ਜੇ, ਠੀਕ ਹੈ, ਚਾਹੇ ਉਹ ਰੋਂਗ ਹੋ ਜੇ ਤੁਹਾਡਾ ਕੋਈ ਗੱਲ ਨਹੀਂ ਹੈਗਾ, ਬਟ ਤੁਸੀਂ ਸਾਰਿਆਂ ਨੇ ਇਹੀ ਪ੍ਰੈਕਟਿਸ ਕਰਨੀ ਹੈਗੀ ਕਿ ਤੁਸੀਂ ਸਾਰੇ ਹੀ ਜਿਹੜੇ ਹੈਗੇ ਆ ਇਸਦਾ ਜਿਹੜਾ ਹੈਗਾ ਤੁਸੀਂ ਆਨਸਰ ਦਿਓ। ਤਾਂ ਦੇਖੋ ਜਿਹੜਾ ਯਾਨੀ ਕਿ ਇੱਥੇ ਵਿਅਕਤੀ ਸੀਗਾ ਕਾਊਂਟ ਲਾਲੀ, ਠੀਕ ਹੈ, ਇਹ ਆਪਸ਼ਨ ਇਸਦਾ ਕਰੈਕਟ ਆਨਸਰ ਰਹੇਗਾ ਆਪਣਾ। ਕਿਉਂ, ਦੇਖੋ ਕਾਊਂਟ ਲਾਲੀ ਜਿਹੜਾ ਸੀਗਾ ਨਾ ਇਹ ਆ ਫਰਾਂਸੀਸੀਆਂ ਦੇ ਵੱਲੋਂ ਜਿਹੜਾ ਸੀਗਾ ਇਹ ਵਾਂਡੀਵਾਸ ਦੇ ਯੁੱਧ ਦੇ ਵਿੱਚ ਜਿਹੜਾ ਸੀਗਾ ਯਾਨੀ ਕਿ ਇਸਦੀ ਜਿਹੜੀ ਸੀਗੀ ਹਾਰ ਹੋਈ ਸੀਗੀ। ਤੇ ਵਾਂਡੀਵਾਸ ਦਾ ਯੁੱਧ ਕਦੋਂ ਹੋਇਆ ਸੀਗਾ, ਠੀਕ ਹੈ, ਇਹ ਹੋਇਆ ਸੀਗਾ 1761 ਏਡੀ ਦੇ ਵਿੱਚ, ਯਾਨੀ ਕਿ 1761 ਏਡੀ ਦੇ ਵਿੱਚ, ਈਸਵੀ ਦੇ ਵਿੱਚ ਜਿਹੜਾ ਸੀਗਾ, ਏਡੀ ਮਤਲਬ ਈਸਵੀ, ਠੀਕ ਹੈ, ਏਡੀ ਮਤਲਬ ਈਸਵੀ ਦੇ ਵਿੱਚ ਜਿਹੜਾ ਸੀਗਾ ਇਸਦਾ ਜਿਹੜਾ ਸੀਗਾ ਮਤਲਬ ਇਹ ਜਿਹੜਾ ਸੀਗਾ ਇਹ ਵਾਂਡੀਵਾਸ ਦਾ ਯੁੱਧ ਹੋਇਆ ਸੀਗਾ। ਤੇ ਕਾਊਂਟ ਲਾਲੀ ਜਿਹੜਾ ਸੀਗਾ ਫਰਾਂਸੀਸੀ ਸੈਨਾਪਤੀ ਸੀਗਾ, ਠੀਕ ਹੈ, ਤੇ ਇਸ ਨੂੰ ਯਾਨੀ ਕਿ ਕਿਸਨੇ ਹਰਾਇਆ ਸੀਗਾ, ਕੋਈ ਤਾਂ ਅੰਗਰੇਜ਼ ਹੋਏਗਾ, ਠੀਕ ਹੈ, ਜਿਸਨੇ ਕਿ ਇਸ ਨੂੰ ਹਰਾਇਆ ਸੀਗਾ, ਅੰਗਰੇਜ਼ ਸੈਨਾਪਤੀ ਕੌਣ ਸੀਗਾ, ਅੰਗਰੇਜ਼ ਸੈਨਾਪਤੀ ਸੀਗਾ ਸਰ ਆਇਰਕੂਟ, ਕੌਣ ਸੀਗਾ ਜੀ, ਸਰ ਆਇਰਕੂਟ ਜਿਹੜਾ ਹੈਗਾ ਉਹ ਅੰਗਰੇਜ਼ ਸੈਨਾਪਤੀ ਸੀਗਾ ਜਿਸਨੇ ਕਿ ਕਾਊਂਟ ਲਾਲੇ ਨੂੰ ਹਰਾਇਆ ਸੀਗਾ ਜੀ, ਠੀਕ ਹੈ। ਤੇ ਜਦੋਂ ਆਪਾਂ ਫਰਾਂਸੀਸੀਆਂ ਦੇ ਚੱਲ ਇੱਥੇ ਮਤਲਬ ਗੱਲ ਕਰਦੇ ਹੈਗੇ ਹਾਂ, ਤਾਂ ਫਰਾਂਸੀਸੀਆਂ ਦੇ ਨਾਲ ਜਿਹੜਾ ਸੀਗਾ ਇੱਕ 7 ਸਾਲਾ ਯੁੱਧ ਵੀ ਹੋਇਆ ਸੀਗਾ ਅੰਗਰੇਜ਼ਾਂ ਦਾ, ਠੀਕ ਹੈ, ਉਹ 7 ਸਾਲਾ ਯੁੱਧ ਕਦੋਂ ਹੋਇਆ ਸੀਗਾ, ਉਹ ਹੋਇਆ ਸੀਗਾ 1757 to 1763 ਦੇ ਵਿੱਚ ਜਿਹੜਾ ਸੀਗਾ ਉਹ ਯਾਨੀ ਕਿ ਯੁੱਧ ਹੋਇਆ ਸੀਗਾ ਜੀ, ਠੀਕ ਹੈ। ਨੈਕਸਟ ਕੁਐਸਚਨ ਦੇਖੋ ਆਪਣਾ, ਹੇਠ ਲਿਖੇ ਵਿੱਚੋਂ ਕਿਸਨੇ ਵਾਸਕੋ ਡਿਗਾਮਾ ਦਾ ਕਾਲੀਕਟ ਦੇ ਵਿੱਚ ਸਵਾਗਤ ਕੀਤਾ ਸੀਗਾ, ਹੂ ਅਮੰਗ ਦਾ ਫੋਲੋਇੰਗ ਵੈਲਕਮਡ ਵਾਸਕੋ ਡਿਗਾਮਾ ਟੂ ਕਾਲੀਕਟ, ਕੈਸਪਰ ਕੋਇਆ, ਅਲਬੂਕਰਕ, ਜਮੂਰਿਨ, ਜਾਂ ਫਿਰ ਕੋਈ ਵੀ ਨਹੀਂ। ਤਾਂ ਕੁਐਸਚਨ ਨੰਬਰ ਥਰਡ ਜਿਹੜਾ ਹੈਗਾ ਆਪਣਾ ਇਸਦਾ ਸਹੀ ਆਨਸਰ ਕੀ ਹੋਏਗਾ, ਜਲਦੀ ਆਨਸਰ ਕਰਨ ਦੀ ਕੋਸ਼ਿਸ਼ ਕਰੋ ਸਾਰੇ ਹੀ ਸਟੂਡੈਂਟਸ, ਕਲਾਸ ਨੂੰ ਲਾਈਕ, ਸ਼ੇਅਰ ਔਰ ਸਬਸਕ੍ਰਾਈਬ ਕਰ ਦਿਓ ਜੀ, ਦੱਬ ਕੇ ਜਲਦੀ ਜੀ। ਆਪਣੀ ਫਸਟ ਕਲਾਸ ਹੈਗੀ ਹੈ ਤਾਂ ਤੁਹਾਨੂੰ ਚਾਹੀਦਾ ਹੈਗਾ ਕਿ ਵੱਧ ਤੋਂ ਵੱਧ ਸਟੂਡੈਂਟਸ ਜਿਹੜੇ ਹੈਗੇ ਆਪਣੇ ਨਾਲ ਜੁੜਨ, ਤੇ ਉਹ ਵੀ ਇਸ ਜਿਹੜਾ ਹੈਗਾ ਕਲਾਸ ਨੂੰ ਜਿਹੜਾ ਹੈਗਾ ਇਸ ਨੌਲੇਜ ਨੂੰ ਜਿਹੜਾ ਹੈਗਾ ਲੈ ਸਕਣ, ਠੀਕ ਹੈ। ਤਾਂ ਵਾਸਕੋ ਡੀ ਗਾਮਾ ਜਿਹੜਾ ਸੀਗਾ ਇਹ ਕਾਲੀਕਟ ਦੇ ਵਿੱਚ ਆਇਆ ਸੀਗਾ, ਠੀਕ ਹੈ, ਕਾਲੀਕਟ ਦੇ ਵਿੱਚ ਜਦੋਂ ਆਇਆ, ਠੀਕ ਹੈ, ਸਭ ਤੋਂ ਪਹਿਲਾਂ ਪੁਰਤਗਾਲੀ ਵਿਅਕਤੀ ਜਿਹੜਾ ਸੀਗਾ ਇਹੀ ਆਇਆ ਸੀਗਾ ਬੰਦਾ, ਠੀਕ ਹੈ, ਜਿਹੜਾ ਵਾਸਕੋ ਡੀ ਗਾਮਾ ਸੀਗਾ। ਕਦੋਂ ਆਇਆ ਸੀਗਾ ਇਹ 17 May 1498 ਦੇ ਵਿੱਚ, ਯਾਨੀ ਕਿ 1498 ਦੇ ਵਿੱਚ ਇਹ ਭਾਰਤ ਆਇਆ ਸੀਗਾ, ਠੀਕ ਹੈ। ਤੇ ਇਹ ਯਾਨੀ ਕਿ ਕਿੱਥੇ ਆਇਆ ਸੀਗਾ, ਕਾਲੀਕਟ ਇਹ ਕੀ ਹੈਗਾ, ਇਹ ਪੋਰਟ ਦਾ ਨਾਮ ਹੈਗਾ, ਇਹ ਕੀ ਹੈਗਾ, ਇੱਕ ਬੰਦਰਗਾਹ ਹੈਗੀ ਹੈ, ਠੀਕ ਹੈ, ਕੀ ਹੈਗੀ ਹੈ, ਇਹ ਬੰਦਰਗਾਹ ਹੈਗੀ ਹੈ, ਇਸ ਬੰਦਰਗਾਹ ਦੇ ਉੱਪਰ ਆਇਆ ਸੀਗਾ। ਤੇ ਜਮੂਰਿਨ ਨਾਮਕ ਵਿਅਕਤੀ ਜਿਹੜਾ ਸੀਗਾ, ਜਮੂਰਿਨ ਨੇ ਇਸਦਾ ਜਿਹੜਾ ਸੀਗਾ ਵੈਲਕਮ ਕੀਤਾ ਸੀਗਾ ਕਿ ਤੁਸੀਂ ਜਿਹੜੇ ਹੈਗੇ ਆਏ ਹੋ ਪੁਰਤਗਾਲ ਤੋਂ ਇੰਡੀਆ ਦੇ ਵਿੱਚ, ਤੇ ਤੁਹਾਡਾ ਜਿਹੜਾ ਹੈਗਾ ਇੱਥੇ ਸਵਾਗਤ ਕੀਤਾ ਜਾਂਦਾ ਹੈਗਾ। ਤੇ ਜਿਹੜਾ ਤੁਹਾਨੂੰ ਇੱਥੇ ਮੈਂ ਦੱਸਦਾ ਕਿ ਇਹ ਜਿਹੜਾ ਜਮੂਰਿਨ ਹੈਗਾ ਨਾ, ਜਮੂਰਿਨ ਇਹ ਕਿਸੇ ਵਿਅਕਤੀ ਦਾ ਨਾਮ ਨਹੀਂ ਹੈਗਾ, ਠੀਕ ਹੈ, ਇਹ ਕੀ ਹੈਗਾ, ਇਹ ਟਾਈਟਲ ਹੈਗਾ, ਇਹ ਉਪਾਧੀ ਹੈਗੀ ਹੈ, ਠੀਕ ਹੈ, ਮਤਲਬ ਉੱਥੇ ਜਿਹੜੇ ਰਾਜੇ ਹੋਇਆ ਕਰਦੇ ਸੀਗੇ, ਜਿਹੜੇ ਵਿਅਕਤੀ ਹੋਇਆ ਕਰਦੇ ਸੀਗੇ, ਉਹ ਉਪਾਧੀਆਂ ਧਾਰਨ ਕਰਦੇ ਹੁੰਦੇ ਸੀਗੇ, ਠੀਕ ਹੈ। ਤੇ ਕਹਿ ਦਿੱਤਾ ਜਾਂਦਾ ਹੈਗਾ ਕਿ ਜਮੂਰਿਨ ਨੇ ਉਸਦਾ ਜਿਹੜਾ ਸੀਗਾ ਵੈਲਕਮ ਕੀਤਾ ਸੀਗਾ ਕਾਲੀਕਟ ਬੰਦਰਗਾਹ ਦੇ ਉੱਪਰ, ਬਟ ਯਾਨੀ ਕਿ ਜਮੂਰਿਨ ਕੀ ਹੈਗਾ, ਇੱਕ ਉਪਾਧੀ ਹੈਗੀ ਹੈ, ਠੀਕ ਹੈ, ਉਸਦਾ ਨਾਮ ਨਹੀਂ ਹੈਗਾ ਪਰਟੀਕੁਲਰ ਬੰਦੇ ਦਾ, ਇਹ ਉਸਦਾ ਟਾਈਟਲ ਹੈਗਾ ਜੀ, ਠੀਕ ਹੈ।
हाँ अब्दुल मुजाहिद जिहड़ा सीगा ठीक है उसने यानी कि की कीता सीगा वास्को डिगामा दी हेल्प कीती सीगी ठीक है। ते ये जिहड़ा कालीकट जिहड़ा हैगा ये किथे हैगा वर्तमान दे विच कालीकट नूं की कहिंदा हैगा ये भी तुहानूं पता होना चाहिए हैगा कि कालीकट जिहड़ा हैगा इस नूं वर्तमान दे विच की कहा जांदा हैगा कालीकट नूं तां कालीकट नूं वर्तमान दे विच कहा जांदा हैगा जी कोझीकोड ठीक है की कहा जांदा हैगा कोजी कोड किया जाता है ठीक है। तो ये इंपॉर्टेंट है तो पूछा जा सकता है कि अजकल इस तरह के क्वेश्चन बन रहे हैं है, क्योंकि पुराने जो मतलब नेम होंगे सके उन्होंने प्रेजेंट नेम तो पूछे जा रहे हैं कि इसका जो है वर्तमान नाम की है कालीकट का तो वर्तमान नाम है जी कोजी कोड जरा है इसका वर्तमान नाम है जी ठीक है। तो जमोरिन जरा जमोरिन ने इसका जरा की किया मोस्ट वेलकम किया वास्को डी गामा जरा आया सीगा कदों आया सीगा 17 मई 1498 दे विच जरा सीगा ये भारत आया सी। ते जदों देखो वास्को डी गामा भारत आया ते वास्को डी गामा ने की किया कि ये जदों वापस गया ना ये 1498 दे विच आया सीगा जदों ये वापस गया ते अपने नाल जरा सीगा की लैके गया एक काली मिर्च जड़ी सीगी ना काली मिर्चा जड़ियां हुंदियां सीगियां काली मिर्चा जड़ियां सीगियां नाल लैके गया सी ठीक है। जदों ये काली मिर्चा पुर्तगाल लैके गया वापस जदों गया तो इसनों जरा सीगा 60 गुना मुनाफा होया ठीक है। किन्ना गुना मुनाफा होया अगेन इंपॉर्टेंट क्वेश्चन कि किन्ना गुना मुनाफा होया बिल्कुल जी इसनों 60 गुना मुनाफा होया ते उस तो बाद की होया कि वो जो पुर्तगाल लोग सीगे पुर्तगाल दे वो कहंदे कि ये तो भाई वधिया सिस्टम हैगा ते ये जरा हैगा असी की करना हैगा असी भी जरा हैगा इसनों व्यापार करांगे ठीक है। उन्होंने जरा सीगा यानी कि दोबारा इसका जरा सीगा व्यापार करना शुरू कर दिता कालिया मिर्चा ले जानिया शुरू कर दितिया बहुत ज्यादा उन्होंने फायदा होया टाइम टू टाइम बंदे आंदे गए ठीक है। ते उन्होंने जरा सीगा इथों व्यापार करना शुरू कर दिता ठीक है। वास्को डी गामा जरा सीगा वास्को डी गामा मतलब 3 बार इंडिया दे विच आया सीगा देखो 1498 दे विच आपां देखदे हैगे 17 मई 1498 दे विच आया ठीक है। फिर 1502 दे विच आया बिल्कुल जी थर्ड टाइम जदों आया 1524 दे विच आया जदों इह तीसरी टाइम आया 1524 दे विच तां की होया कि 1524 दे विच जदों आया ते फिर इत्थे जिहड़ी सीगी इंडिया दे विच ही इसदी जिहड़ी सीगी डैथ हो गई सीगी मतलब इह 3 बार आया सीगा भारत दे विच ठीक है। किन्नी बार आया सीगा इह 3 बार आया सीगा ठीक है। ते इसदी जिहड़ी सीगी जदों इह 1524 दे विच आया ते इसदी की हो गई सीगी इंडिया दे विच की हो गई सीगी ठीक है डैथ हो गई सीगी जी। नैक्सट क्वेश्चन पुर्तगालिया ने भारत में सब तो पहला कितने दुर्ग बनाया सीगा मतलब पुर्तगालिया की जिहड़ी बिल्डिंग बनाई गई सी उन्होंने जिहड़ी अपनी फैक्टरी बनाई सी दुर्ग किसनों कहा जाता है कि उसने जिहड़ी अपनी फैक्टरी वगैरह बनाई सी व्यापार करने के लिए कितने बनाई सी। एट विच ऑफ द फॉलोइंग प्लेसिज इन इंडिया डिड पुर्तगीज बिल्ड द फर्स्ट फोर्ट यानी कि पुर्तगालिया का जरा फर्स्ट फोर्ट जरा कितने बनाया गया सीगा कोचिन दे विच गोवा दे विच कन्नौर दे विच अजीदीप दे विच। क्वेश्चन नंबर जरा है फोर्थ जरा है इसका सही आंसर की होएगा अपना क्वेश्चन नंबर फोर्थ का सही आंसर दसना है कि जो देखो कौन बंदा आया सीगा वास्को डी गामा आया सीगा 17 मई 1498 दे विच भारत आया ठीक है। तो उस तो बाद यानी कि जरा सीगा यानी कि पुर्तगालिया ने जरा सीगा इतने व्यापार करना शुरू कर दिता तो इन्होंने जरा सीगा अपनी यानी कि जी अपना फोर्ट जरा सीगा दुर्ग जरा सीगा ये कितने बनाया क्वेश्चन नंबर फोर्थ जरा है इसका सही आंसर की आएगा ए ऑप्शन आएगा ठीक है। कितने बनाया कोचिन दे विच बनाया ते कदों बनाया तो इन्होंने 1503 दे विच बनाया सीगा कदों बनाया सीगा 1503 दे विच इन्होंने अपना जरा सीगा ये फोर्ट बनाया सीगा ते इत्थों इन्होंने जरा सीगा व्यापार करना जरा सीगा शुरू कर दिता सीगा जी ठीक है। ते ए इन्होंने जरा सीगी कोचिन दे विच बनाया ते कोचिन दे विच इन्होंने अपनी पहली जरा सीगी व्यापारिक कोठी जिसनूं कहिंदे हैगे आ व्यापारिक कोठी की स्थापना कीती जी। हाँ जी कर सकते हैं तुम नोट्स बना सकते हैं अपने राजविंदर कौर जी जिस तरह तुम ठीक लगे तुम बना सकते हैं बिल्कुल। अजय जी 1530 तक रही थी 1530 कौन बन गई सी बन गई सी 1530 गोवा इस कोचिंग ने कोचिंग का स्थान ले लिया बिल्कुल जी। पुर्तगाली उपनिवेश का पहला वॉइस रॉय भारत में कौन सीगा यानी कि पुर्तगाली जो व्यापारी थे उन्होंने पहला वॉइस रॉय दसना है भारत कौन सीगा हू बिकेम द फर्स्ट वॉइस रॉय ऑफ पुर्तगीज कॉलोनी इन इंडिया डियास वास्को डी गामा अल्मीडा या फिर अल्बुकर्क। तो क्वेश्चन नंबर फिफ्थ जो है इसका सही आंसर अपना की होएगा करैक्ट आंसर अपना की रहना है जिवें कि आप फर्स्ट क्वेश्चन के किया कि जो अल्मीडा से अल्मीडा का फुल नाम की है फ्रांसिस्को डी अल्मीडा फ्रांसिस्को डी अल्मीडा
ਫ੍ਰਾਂਸਿਸਕੋ ਡੀ ਅਲਮੀਡਾ, ਠੀਕ ਹੈ। ਇਹ ਜਿਹੜੇ ਸੀਗੇ ਇਹਨਾਂ ਦਾ ਟਾਈਮ ਪੀਰੀਅਡ ਕਿੰਨਾ ਸੀਗਾ, 1505 ਤੋਂ ਲੈ ਕੇ ਤੇ 1509 ਤੱਕ ਜਿਹੜਾ ਸੀਗਾ ਇਹਨਾਂ ਦਾ ਟਾਈਮ ਪੀਰੀਅਡ। ਬਿਲਕੁਲ ਜੀ, ਜਿਹੜੇ ਅਲਮੀਡਾ ਸੀਗੇ, ਅਲਮੀਡਾ ਨੇ ਕੀ ਸ਼ੁਰੂ ਕੀਤਾ ਸੀਗਾ, ਇਹਨਾਂ ਨੇ ਬਲੂ ਵਾਟਰ ਪਾਲਿਸੀ, ਤੇ ਕਿਹੜੀ ਬਲੂ ਵਾਟਰ ਪਾਲਿਸੀ ਜਿਹੜੀ ਸੀਗੀ ਇਹ ਸਟਾਰਟ ਕੀਤੀ ਸੀ। ਦੇਖੋ ਇਹ ਜਿਹੜੇ ਸੀਗੇ ਮਤਲਬ ਜੋ ਅਲਮੀਡਾ ਸੀਗੇ ਇਹ 1505 ਤੋਂ ਲੈ ਕੇ 1509 ਤੱਕ ਟਾਈਮ ਪੀਰੀਅਡ ਰਹਿੰਦਾ ਹੈਗਾ, ਠੀਕ ਹੈ। ਜਿਹੜੇ ਅਲਮੀਡਾ ਹੁੰਦੇ ਹੈਗੇ, ਅਲਮੀਡਾ ਤੋਂ ਬਾਅਦ ਕੌਣ ਆਉਂਦਾ ਹੈਗਾ, ਅਲਬੂਕਰਕ ਆਉਂਦੇ ਹੈਗੇ ਹੈ, ਠੀਕ ਹੈ। ਅਲਬੂਕਰਕ ਜਿਹੜੇ ਹੈਗੇ, ਅਲਬੂਕਰਕ ਦਾ ਟਾਈਮ ਪੀਰੀਅਡ ਕਿੰਨਾ ਰਹਿੰਦਾ ਹੈਗਾ, 1509 ਤੋਂ ਲੈ ਕੇ 1515 ਤੱਕ ਜਿਹੜਾ ਹੈਗਾ ਇਸਦਾ ਟਾਈਮ ਪੀਰੀਅਡ ਰਹਿੰਦਾ ਹੈਗਾ, ਅਲਬੂਕਰਕ ਦਾ ਟਾਈਮ ਰਹਿੰਦਾ ਹੈਗਾ ਜੀ, ਠੀਕ ਹੈ। ਤੇ ਇਹ ਜਿਹੜੇ ਅਲਬੂਕਰਕ ਜਿਹੜੇ ਸੀਗੇ ਇਹ ਮਤਲਬ ਇੰਡੀਆ ਦੇ ਵਿੱਚ ਤਾਂ ਅਲਮੀਡਾ ਤੋਂ ਪਹਿਲਾਂ ਆਏ ਸੀਗੇ। ਇਹ ਤੁਹਾਨੂੰ ਐਕਸਟਰਾ ਨੋਲੇਜ ਦੇ ਰਹੀ ਹਾਂ ਮੈਂ ਕਿ ਜਿਹੜੇ ਅਲਬੂਕਰਕ ਜਿਹੜੇ ਸੀਗੇ ਇਹ ਇੰਡੀਆ ਦੇ ਵਿੱਚ ਪਹਿਲਾਂ ਆਏ ਸੀਗੇ, ਬਟ ਵਾਇਸਰਾਏ ਇਹ ਬਾਅਦ ਚੋਂ ਬਣੇ ਸੀਗੇ। ਪਹਿਲਾ ਵਾਇਸਰਾਏ ਕੌਣ ਬਣਿਆ, ਅਲਮੀਡਾ ਬਣਿਆ, ਜਦੋਂ ਕਿ ਇਹ ਅਲਮੀਡਾ ਤੋਂ ਪਹਿਲਾਂ ਆਏ ਸੀਗੇ। ਕਿਹੜੇ ਯੂਰੋਪੀਅਨ ਨੇ ਪਹਿਲੀ ਵਾਰੀ ਸਮੁੰਦਰਿਕ ਵਪਾਰ ਕੇਂਦਰ ਸਥਾਪਿਤ ਕੀਤੇ, ਠੀਕ ਹੈ। ਕਿਹੜੇ ਯੂਰੋਪੀਅਨ ਕੰਪਨੀ ਜਿਹੜੀ ਸੀਗੀ ਉਹਨਾਂ ਨੇ ਸਭ ਤੋਂ ਪਹਿਲੀ ਵਾਰੀ ਜਿਹੜੀ ਸੀਗੀ ਆਪਣੀ ਸਮੁੰਦਰਿਕ ਵਪਾਰ ਕੇਂਦਰ ਜਿਹੜੇ ਸੀਗੇ ਸਥਾਪਿਤ ਕੀਤੇ ਸੀ। ਵਿਚ ਯੂਰੋਪੀਅਨ ਫਸਟ ਐਸਟੈਬਲਿਸ ਸਮਾਰਟ ਮੈਰੀਟਾਈਮ ਟ੍ਰੇਡਿੰਗ ਸੈਂਟਰ ਇਨ ਇੰਡੀਆ, ਅੰਗਰੇਜ਼, ਫਰਾਂਸੀਸੀ, ਪੁਰਤਗਾਲੀ ਜਾਂ ਫਿਰ ਡੱਚ। ਕੁਸ਼ਚਨ ਨੰਬਰ 6 ਜਿਹੜਾ ਹੈਗਾ ਇਸਦਾ ਸਹੀ ਆਂਸਰ ਕੀ ਆਏਗਾ ਜੀ, ਕੁਸ਼ਚਨ ਨੰਬਰ 6 ਦਾ ਸਹੀ ਆਂਸਰ ਕੀ ਰਹੇਗਾ ਆਪਣਾ, ਜਲਦੀ ਆਂਸਰ ਕਰੋ। ਕੁਸ਼ਚਨ ਨੰਬਰ 6 ਕਿ ਉਹ ਕਿਹੜੀ ਯੂਰੋਪੀਅਨ ਕੰਪਨੀ ਸੀਗੀ ਜਿਸਨੇ ਕਿ ਸਮੁੰਦਰ ਦੇ ਨਾਲ ਵਪਾਰਿਕ ਕੇਂਦਰ ਜਿਹੜੇ ਸੀਗੇ ਸਟਾਰਟ ਕੀਤੇ ਸੀਗੇ। ਤਾਂ ਕੁਸ਼ਚਨ ਨੰਬਰ 6 ਤਾਂ ਉਹੀ ਗੱਲ ਜਿਵੇਂ ਕਿ ਆਪਾਂ ਕੀਤਾ ਸੀਗਾ ਕਿ ਬਲੂ ਵਾਟਰ ਪਾਲਿਸੀ ਜਿਹੜੀ ਸੀਗੀ ਕਿਸਨੇ ਸ਼ੁਰੂ ਕੀਤੀ ਸੀਗੀ, ਪੁਰਤਗਾਲੀਆਂ ਨੇ ਸ਼ੁਰੂ ਕੀਤੀ ਸੀ। ਤੇ ਪੁਰਤਗਾਲੀਆਂ ਦੇ ਵਿੱਚ ਕਿਸਨੇ ਕੀਤੀ ਸੀਗੀ ਜੀ, ਉਹ ਕੀਤੀ ਸੀਗੀ ਅਲਮੀਡਾ ਨੇ ਕੀਤੀ ਸੀਗੀ। ਅਲਮੀਡਾ ਕੌਣ ਸੀਗੇ, ਫਸਟ ਵਾਇਸਰਾਏ ਆਫ ਪੁਰਤਗੀਜ਼ ਸੀਗੇ, ਠੀਕ ਹੈ। ਤੇ ਇਹਨਾਂ ਨੇ ਜਿਹੜੀ ਸੀਗੀ ਪੁਰਤਗਾਲੀਆਂ ਦੀ ਪਹਿਲੀ ਵਪਾਰਿਕ ਕੋਠੀ ਜਿਹੜੀ ਸੀਗੀ ਉਹ 1503 ਦੇ ਵਿੱਚ ਕਿੱਥੇ ਸਟਾਰਟ ਹੋਈ ਸੀਗੀ, ਕੋਚਿਨ ਦੇ ਵਿੱਚ ਜੀ, ਠੀਕ ਹੈ। ਕੋਚਿਨ ਦੇ ਵਿੱਚ ਜਿਹੜੀ ਸੀਗੀ ਸਟਾਰਟ ਹੋਈ ਸੀਗੀ, ਠੀਕ ਹੈ। ਤੇ ਇਹਨਾਂ ਨੂੰ ਜਿਹੜਾ ਸੀਗਾ ਯਾਨੀ ਕਿ ਜਦੋਂ ਵਪਾਰ ਕੀਤਾ ਪੁਰਤਗਾਲੀਆਂ ਨੇ ਤਾਂ ਇਹਨਾਂ ਨੂੰ 60 ਗੁਣਾ ਜਿਹੜਾ ਸੀਗਾ ਯਾਨੀ ਕਿ ਜਿਹੜਾ ਸੀਗਾ ਮੁਨਾਫਾ ਹੋਇਆ ਸੀਗਾ, ਯਾਨੀ ਕਿ ਠੀਕ ਹੈ। ਤੇ ਇਹ ਯਾਨੀ ਕਿ ਕੌਣ ਲੈ ਕੇ ਗਿਆ ਸੀਗਾ 60 ਗੁਣਾ ਮੁਨਾਫਾ, ਕਿਸ ਦੇ ਵਿੱਚ ਹੋਇਆ ਸੀਗਾ, ਕਿਹੜੇ ਵਪਾਰ ਦੇ ਵਿੱਚ ਹੋਇਆ ਸੀਗਾ, ਤਾਂ ਕਾਲੀ ਮਿਰਚਾਂ ਜੀ, ਕਿਸ ਦੇ ਵਿੱਚ ਕਾਲੀ ਮਿਰਚਾਂ ਦੇ ਵਪਾਰ ਦੇ ਵਿੱਚ ਜਿਹੜਾ ਸੀਗਾ ਇਹਨਾਂ ਨੂੰ 60 ਗੁਣਾ ਮੁਨਾਫਾ ਹੋਇਆ ਸੀਗਾ ਜੀ। ਸਾਵਲ ਕਲਾਸਿਸ ਦੇ ਫ੍ਰੀ ਵਟਸਐਪ ਗਰੁੱਪ ਨੂੰ ਜੁਆਇਨ ਕਰਨ ਦੇ ਲਈ ਤੁਸੀਂ ਆਪਣਾ ਨੇਮ, ਪੀਐਸ ਟੈਗ ਤੇ ਜੈਂਡਰ ਲਿਖ ਕੇ, ਮੇਲ ਫੀਮੇਲ ਲਿਖ ਕੇ ਤੁਸੀਂ ਆਪਣਾ ਜਿਹੜਾ ਹੈਗਾ ਵਟਸਐਪ ਮੈਸੇਜ ਸੈਂਡ ਕਰ ਸਕਦੇ ਹੈਗੇ ਹੋ। 9780000939 ਦੇ ਉੱਪਰ ਤੁਸੀਂ ਜਿਹੜਾ ਹੈਗਾ ਮੈਸੇਜ ਸੈਂਡ ਕਰਨਾ ਹੈਗਾ, ਤੁਹਾਡਾ ਨੰਬਰ ਐਡ ਕਰ ਦਿੱਤਾ ਜਾਏਗਾ, ਉਸ ਤੋਂ ਬਾਅਦ ਸਾਰੀ ਇਨਫੋਰਮੇਸ਼ਨ ਜਿਹੜੀ ਹੈਗੀ ਤੁਹਾਨੂੰ ਅਵੇਲੇਬਲ ਹੋ ਜਾਏਗੀ। ਤੇ ਜਿਨ੍ਹਾਂ ਦਾ ਨੰਬਰ ਐਡ ਨਹੀਂ ਹੈਗਾ ਇਸਦਾ ਸਕਰੀਨਸ਼ੋਟ ਲੈ ਲਓ, ਤੇ ਜਸਟ ਕਲਾਸ ਤੋਂ ਬਾਅਦ ਤੁਸੀਂ ਕਾਲ ਕਰੋ ਇਸ ਨੰਬਰ ਦੇ ਉੱਪਰ ਤੇ ਆਪਣਾ ਨੰਬਰ ਜਿਹੜਾ ਹੈਗਾ ਜੀ ਤੁਸੀਂ ਐਡ ਕਰਵਾਓ ਫ੍ਰੀ ਵਟਸਐਪ ਗਰੁੱਪ ਦੇ ਵਿੱਚ। ਇਸ ਦੇ ਕੋਈ ਵੀ ਚਾਰਜਸ ਨਹੀਂ ਹੈਗੇ, ਤੁਹਾਨੂੰ ਇਨਫੋਰਮੇਸ਼ਨ ਹੀ ਦਿੱਤੀ ਜਾਏਗੀ ਇਸ ਦੇ ਵਿੱਚ। ਸਾਵਲ ਕਲਾਸਿਸ ਦੇ ਫ੍ਰੀ ਟੈਲੀਗ੍ਰਾਮ ਚੈਨਲ ਨੂੰ ਜੁਆਇਨ ਕਰਨ ਦੇ ਲਈ ਤੁਸੀਂ ਸਾਵਲ ਕਲਾਸਿਸ ਪੀਐਸ ਟੈਟ ਨੂੰ ਸਰਚ ਕਰ ਸਕਦੇ ਹੈਗੇ ਹੋ, ਇੱਥੇ ਤੁਸੀਂ ਆਪਣੀ ਪ੍ਰੈਕਟਿਸ ਕਰ ਸਕਦੇ ਹੈਗੇ ਹੋ। ਪੀਡੀਐਫ ਜਿਹੜੀ ਹੈਗੀ ਤੁਹਾਨੂੰ ਇੱਥੇ ਅਵੇਲੇਬਲ ਹੋ ਜਾਏਗੀ, ਉਸ ਦੇ ਰਾਹੀਂ ਤੁਸੀਂ ਜਿਹੜੀ ਹੈਗੀ ਆਪਣੀ ਇੰਪੋਰਟੈਂਟ ਐਮਸੀਕਿਊਜ਼ ਜਿਹੜੇ ਹੁੰਦੇ ਹੈਗੇ ਇਹਨਾਂ ਨੂੰ ਸੋਲਵ ਕਰਕੇ ਆਪਣੀ ਪ੍ਰੈਕਟਿਸ ਕਰ ਸਕਦੇ ਹੈ। ਬੰਗਾਲ ਦੀਆਂ ਹੇਠ ਲਿਖੀਆਂ ਫੈਕਟਰੀਆਂ ਵਿੱਚੋਂ ਇੱਕ ਜੋ ਪੁਰਤਗਾਲੀਆਂ ਦੁਆਰਾ ਸਥਾਪਿਤ ਕੀਤੀ ਗਈ ਸੀਗੀ ਉਹ ਸੀਗੀ, ਯਾਨੀ ਕਿ ਬੰਗਾਲ ਦੇ ਵਿੱਚ ਜਿਹੜੀ ਸੀਗੀ ਯਾਨੀ ਕਿ ਜੋ ਫੈਕਟਰੀਆਂ ਸਥਾਪਿਤ ਕੀਤੀਆਂ ਗਈਆਂ ਸੀ ਯੂਰੋਪੀਅਨ ਕੰਪਨੀਆਂ ਦੇ ਦੁਆਰਾ, ਉਹਨਾਂ ਦੇ ਵਿੱਚੋਂ ਪੁਰਤਗਾਲੀਆਂ ਦੇ ਦੁਆਰਾ ਜੋ ਕੰਪਨੀ ਸਥਾਪਿਤ ਕੀਤੀ ਗਈ ਸੀਗੀ ਉਹ ਤੁਹਾਨੂੰ ਇੱਥੇ ਪੁੱਛੀ ਜਾ ਰਹੀ ਹੈਗੀ ਹੈ। ਔਨ ਵਨ ਆਫ ਦਾ ਫਾਲੋਇੰਗ ਫੈਕਟਰੀਜ਼ ਇਨ ਬੰਗਾਲ ਵਿਚ ਵਾਸ ਐਸਟੈਬਲਿਸ ਬਾਈ ਪੁਰਤਗੀਜ਼, ਬਾਂਦੇਲ, ਚਿੰਸੂਰਾ, ਹੁਗਲੀ, ਸ਼ਿਰ ਰਾਮਪੁਰ। ਤਾਂ ਕੁਸ਼ਚਨ ਨੰਬਰ 7 ਜੋ ਹੈ ਆਪਣਾ ਇਸਦਾ ਸਹੀ ਆਂਸਰ ਕੀ ਆਏਗਾ, ਯਾਨੀ ਕਿ ਬੰਗਾਲ ਦੇ ਵਿੱਚ ਪੁਰਤਗਾਲੀਆਂ ਨੇ ਆਪਣੀ ਕਿਹੜੀ ਫੈਕਟਰੀ ਜਿਹੜੀ ਸੀਗੀ ਸਥਾਪਿਤ ਕੀਤੀ ਸੀਗੀ ਉਹ ਦੱਸਣਾ ਹੈਗਾ। ਇੱਕ ਫੈਕਟਰੀ ਸੀਗੀ ਪੁਰਤਗਾਲੀਆਂ ਦੀ, ਪੁਰਤਗੀਜ਼ ਜਿਹੜੇ ਸੀਗੇ ਜਿਨ੍ਹਾਂ ਨੇ ਬੰਗਾਲ ਦੇ ਵਿੱਚ ਆਪਣੀ ਫੈਕਟਰੀ ਜਿਹੜੀ ਸੀਗੀ ਠੀਕ ਹੈ ਉਸ ਯਾਨੀ ਕਿ ਸਟੈਬਲਿਸ਼ ਕੀਤੀ ਸੀਗੀ, ਤਾਂ ਉਹ ਹੈਗੀ ਸੀਗੀ ਜਿਹੜਾ ਜੇ ਸੀ ਆਪਸ਼ਨ ਆਏਗਾ ਹੁਗਲੀ, ਠੀਕ ਹੈ। ਉਹ ਹੁਗਲੀ ਦੀ ਸੀਗੀ, ਠੀਕ ਹੈ। ਹੁਗਲੀ ਦੇ ਵਿੱਚ ਜਿਹੜੇ ਸੀਗੇ ਇਹਨਾਂ ਨੇ ਇਹ ਫੈਕਟਰੀ ਜਿਹੜੀ ਸੀਗੀ ਸਥਾਪਿਤ ਕੀਤੀ ਸੀਗੀ ਜੀ, ਠੀਕ ਹੈ। ਕੀ ਹੋਇਆ ਸੀਗਾ ਕਿ 1534 ਦੇ ਵਿੱਚ ਨਾ ਬੰਗਾਲ ਦੇ ਸ਼ਾਸਕ ਸੀਗੇ ਗਿਆਸੁਦੀਨ ਮਹਿਮੂਦ ਸ਼ਾਹ, ਠੀਕ ਹੈ। ਤੇ ਉਹਨਾਂ ਤੋਂ ਜਿਹੜਾ ਸੀਗਾ ਇਹਨਾਂ ਨੇ ਯਾਨੀ ਕਿ 1534 ਦੇ ਵਿੱਚ ਮਹਿਮੂਦ ਸ਼ਾਹ ਤੋਂ ਯਾਨੀ ਕਿ ਬੰਗਾਲ ਦੇ ਸ਼ਾਸਕ ਸੀਗੇ ਮਹਿਮੂਦ ਸ਼ਾਹ, ਉਹਨਾਂ ਤੋਂ ਇਹਨਾਂ ਨੇ ਸਤਗਾਮ ਤੇ ਚਟਗਾਮ ਜਿਹੜੇ ਸੀਗੇ
ਠੀਕ ਹੈ ਇੱਥੇ ਯਾਨੀ ਕਿ ਪਰਮਿਸ਼ਨ ਲੈ ਕੇ ਇੱਥੇ ਵੀ ਜਿਹੜੇ ਸੀਗੇ ਇਹਨਾਂ ਨੇ ਫੈਕਟਰੀਆਂ ਜਿਹੜੀ ਸੀਗੀਆਂ ਬਣਾਈਆਂ ਸੀਗੀਆਂ ਠੀਕ ਹੈ ਤੇ ਇਹ ਫੈਕਟਰੀਆਂ ਕਦੋਂ ਕਿਸ ਦੇ ਟਾਈਮ ਪੀਰੀਅਡ ਦੇ ਵਿੱਚ ਬਣਾਈਆਂ ਗਈਆਂ ਸੀਗੀਆਂ ਨੀਨੋ ਡੀ ਕੂਨਾ ਠੀਕ ਹੈ ਬਿਲਕੁਲ ਜੀ ਕਿਸ ਦੇ ਟਾਈਮ ਪੀਰੀਅਡ ਦੇ ਵਿੱਚ ਨੀਨੋ ਡੀ ਕੂਨਾ ਵਾਇਸਰਾਇ ਸੀਗੇ ਲਿਖ ਲਓ ਨੀਨੋ ਡੀ ਕੂਨਾ ਨੀਨੋ ਡੀ ਕੂਨਾ ਦੇ ਟਾਈਮ ਪੀਰੀਅਡ ਦੇ ਵਿੱਚ ਹੁਗਲੀ ਨੂੰ ਬੰਗਾਲ ਦੀ ਖਾੜੀ ਵਿੱਚ ਸਮੁੰਦਰੀ ਲੁੱਟਪਾਟ ਦੇ ਲਈ ਕਿਸ ਨੇ ਅੱਡਾ ਬਣਾਇਆ ਸੀਗਾ ਹੁਗਲੀ ਜਿਹੜਾ ਸੀਗਾ ਇਸ ਨੂੰ ਬੰਗਾਲ ਦੀ ਖਾੜੀ ਦੇ ਵਿੱਚ ਸਮੁੰਦਰੀ ਲੁੱਟਪਾਟ ਦੇ ਲਈ ਠੀਕ ਹੈ ਕਿਸ ਨੇ ਅੱਡਾ ਬਣਾਇਆ ਸੀਗਾ ਹੂ ਮੇਡ ਹੁਗਲੀ ਬੇਸਡ ਫੋਰ ਪੈਰਸੀ ਇਨ ਬੇ ਆਫ ਬੰਗਾਲ ਪੁਰਤਗਾਲੀਆ ਨੇ ਫਰਾਂਸੀਸੀਆ ਨੇ ਡੈਨਿਸ਼ ਨੇ ਜਾਂ ਫਿਰ ਕੋਈ ਵੀ ਨਹੀਂ ਤਾਂ ਕੁਸ਼ਚਨ ਨੰਬਰ 8 ਜਿਹੜਾ ਹੈਗਾ ਆਪਣਾ ਇਸਦਾ ਕਰੈਕਟ ਆਂਸਰ ਕੀ ਰਹੇਗਾ ਕਿਸ ਨੇ ਜਿਹੜਾ ਸੀਗਾ ਸਮੁੰਦਰੀ ਲੁੱਟਪਾਟ ਦੇ ਲਈ ਜਿਹੜਾ ਸੀਗਾ ਇੱਕ ਅੱਡਾ ਬਣਾਇਆ ਸੀਗਾ ਬਿਲਕੁਲ ਜੀ ਪੁਰਤਗਾਲੀ ਜਿਹੜੇ ਸੀਗੇ ਠੀਕ ਹੈ ਪੁਰਤਗਾਲੀਆਂ ਨੇ ਜਿਹੜਾ ਸੀਗਾ ਇਸ ਤਰ੍ਹਾਂ ਇਹ ਕੀਤਾ ਸੀਗਾ ਠੀਕ ਹੈ ਤੇ ਦੇਖੋ ਕੀ ਹੋਇਆ ਸੀਗਾ 1632 ਜਿਹੜਾ ਸੀਗਾ ਨਾ 1632 ਦੀ ਡੇਟ ਤੁਸੀਂ ਯਾਦ ਰੱਖੋਗੇ 1632 ਦੇ ਵਿੱਚ ਸ਼ਾਹਜਹਾਂ ਜਿਹੜਾ ਸੀਗਾ ਮੁਗਲ ਬਾਦਸ਼ਾਹ ਠੀਕ ਹੈ ਸ਼ਾਹਜਹਾਂ ਨੇ ਕੀ ਕੀਤਾ ਸੀਗਾ ਪੁਰਤਗਾਲੀਆਂ ਨੂੰ ਹਰਾ ਦਿੱਤਾ ਸੀਗਾ ਠੀਕ ਹੈ ਤੇ ਇਸਨੇ ਜਿਹੜਾ ਸੀਗਾ ਸ਼ਾਹਜਹਾਂ ਨੇ ਕੀ ਕੀਤਾ ਸੀਗਾ ਹੁਗਲੀ ਦੇ ਉੱਪਰ ਅਧਿਕਾਰ ਕਰ ਲਿਆ ਠੀਕ ਹੈ ਜਦੋਂ ਸ਼ਾਹਜਹਾਂ ਨੇ ਹੁਗਲੀ ਦੇ ਉੱਪਰ ਜਿਹੜਾ ਸੀਗਾ ਅਧਿਕਾਰ ਕਰ ਲਿਆ ਠੀਕ ਹੈ ਤੇ ਇਸ ਤੋਂ ਬਾਅਦ ਯਾਨੀ ਕਿ ਜਿਹੜੇ ਸੀਗੇ ਜੋ ਪੁਰਤਗਾਲੀ ਸੀਗੇ ਇਹ ਸ਼ਾਹਜਹਾਂ ਦੇ ਨਾਲ ਉਹਨਾਂ ਦੀ ਯਾਨੀ ਕਿ ਅਨਬਨ ਹੋਣੀ ਸ਼ੁਰੂ ਹੋ ਗਈ ਠੀਕ ਹੈ ਤੇ ਸ਼ਾਹਜਹਾਂ ਦਾ ਕੀ ਕਾਰਨ ਸੀਗਾ ਮਤਲਬ ਕੋਈ ਨਾ ਤਾਂ ਰੀਜ਼ਨ ਰਹੇਗਾ ਨਾ ਕਿ ਸ਼ਾਹਜਹਾਂ ਨੇ ਜਿਹੜੇ ਸੀਗੇ ਪੁਰਤਗਾਲੀਆਂ ਨੂੰ ਹੁਗਲੀ ਦੇ ਵਿੱਚੋਂ ਬਾਹਰ ਕੱਢਿਆ ਕਿਉਂ ਕੱਢਿਆ ਕੀ ਰੀਜ਼ਨ ਸੀਗਾ ਦੇਖੋ ਸਟੂਡੈਂਟਸ ਜਿਹੜਾ ਸ਼ਾਹਜਹਾਂ ਸੀਗਾ ਇਸਨੇ ਕਿਉਂ ਕੱਢਿਆ ਪੁਰਤਗਾਲੀਆਂ ਨੂੰ ਬਾਹਰ ਕਿਉਂਕਿ ਜਿਹੜੇ ਪੁਰਤਗਾਲੀ ਹੁੰਦੇ ਸੀਗੇ ਨਾ ਇਹ ਜਿਹੜੀ ਜਿਹੜੀ ਉੱਥੋਂ ਦੀ ਜਿਹੜੀ ਜਨਤਾ ਜਿਹੜੀ ਸੀਗੀ ਠੀਕ ਹੈ ਉਹਨਾਂ ਨੂੰ ਕੀ ਕਰ ਰਹੇ ਸੀਗੇ ਉਹ ਜਿਹੜੇ ਸੀਗੇ ਈਸਾਈ ਬਣਾ ਰਹੇ ਸੀਗੇ ਜੀ ਠੀਕ ਹੈ ਕੀ ਬਣਾ ਰਹੇ ਸੀਗੇ ਪੁਰਤਗਾਲੀ ਜਨਤਾ ਨੂੰ ਈਸਾਈ ਧਰਮ ਦੇ ਵਿੱਚ ਜਿਹੜੇ ਸੀਗੇ ਪਰਿਵਰਤਿਤ ਕਰ ਰਹੇ ਸੀਗੇ ਜੀ ਈਸਾਈ ਧਰਮ ਜਿਹੜਾ ਸੀਗਾ ਯਾਨੀ ਕਿ ਜਿਹੜਾ ਇਹਨਾਂ ਪੁਰਤਗਾਲੀਆਂ ਦਾ ਖੁਦ ਦਾ ਧਰਮ ਸੀਗਾ ਈਸਾਈ ਧਰਮ ਠੀਕ ਹੈ ਉਸ ਨੂੰ ਉਸ ਦੇ ਵਿੱਚ ਕਨਵਰਟ ਕਰ ਰਹੇ ਸੀਗੇ ਠੀਕ ਹੈ ਕਿਸ ਨੂੰ ਮੁਸਲਮਾਨਾਂ ਨੂੰ ਠੀਕ ਹੈ ਕੌਣ ਸੀਗੇ ਉਸ ਟਾਈਮ ਸ਼ਾਹਜਹਾਂ ਦੇ ਟਾਈਮ ਪੀਰੀਅਡ ਦੇ ਵਿੱਚ ਕੌਣ ਹੋਣਗੇ ਤਾਂ ਮੁਸਲਮਾਨ ਹੀ ਹੋਣਗੇ ਨਾ ਠੀਕ ਹੈ ਮੁਸਲਮਾਨਾਂ ਨੂੰ ਜਿਹੜਾ ਸੀਗਾ ਈਸਾਈ ਧਰਮ ਦੇ ਵਿੱਚ ਪਰਿਵਰਤਿਤ ਕਰ ਰਹੇ ਸੀਗੇ ਪੁਰਤਗਾਲੀ ਇਸ ਲਈ 1632 ਦੇ ਵਿੱਚ ਕੀ ਹੋਇਆ ਸ਼ਾਹਜਹਾਂ ਨੇ ਹੁਗਲੀ ਦੇ ਵਿੱਚੋਂ ਇਹਨਾਂ ਨੂੰ ਖਦੇੜ ਦਿੱਤਾ ਮਤਲਬ ਇਹਨਾਂ ਨੂੰ ਬਾਹਰ ਕੱਢ ਦਿੱਤਾ ਠੀਕ ਹੈ ਜੀ ਹੇਠ ਲਿਖੇ ਵਿੱਚੋਂ ਕੌਣ ਕਲਕੱਤਾ ਦਾ ਸੰਸਥਾਪਕ ਸੀਗਾ ਕਲਕੱਤਾ ਦਾ ਸੰਸਥਾਪਕ ਦੱਸਣਾ ਹੈਗਾ ਹੂ ਅਮੰਗ ਦਾ ਫਾਲੋਇੰਗ ਵਾਜ਼ ਦਾ ਫਾਊਂਡਰ ਆਫ ਕਲਕੱਤਾ ਕਲਕੱਤਾ ਦਾ ਸੰਸਥਾਪਕ ਦੱਸਣਾ ਹੈਗਾ ਕੌਣ ਸੀਗਾ ਜੀ ਚਾਰਲਸ ਐਯਰ ਜੌਬ ਚੌਰਨਕ ਵਿਲੀਅਮ ਨੋਰਿਸ ਜਾਂ ਫਿਰ ਅੰਗਿਆਰ ਤਾਂ ਕਲਕੱਤਾ ਦਾ ਸੰਸਥਾਪਕ ਦੱਸਣਾ ਹੈਗਾ ਕੌਣ ਸੀਗਾ ਜੀ ਮੋਸਟ ਇੰਪੋਰਟੈਂਟ ਕੁਸ਼ਚਨ ਹੈਗਾ ਇਹ ਵਾਲਾ ਮੋਸਟ ਇੰਪੋਰਟੈਂਟ ਕੁਸ਼ਚਨ ਕਲਕੱਤਾ ਦਾ ਫਾਊਂਡਰ ਜਿਹੜਾ ਮੰਨਿਆ ਜਾਂਦਾ ਹੈਗਾ ਉਹ ਜੌਬ ਚੌਰਨਕ ਨੂੰ ਮੰਨਿਆ ਜਾਂਦਾ ਹੈਗਾ ਕਿਸ ਨੂੰ ਮੰਨਿਆ ਜਾਂਦਾ ਹੈਗਾ ਜੌਬ ਚੌਰਨਕ ਜਿਹੜੇ ਸੀਗੇ ਜੌਬ ਚੌਰਨਕ ਨੂੰ ਜਿਹੜਾ ਹੈਗਾ ਕਲਕੱਤਾ ਦਾ ਸੰਸਥਾਪਕ ਮੰਨਿਆ ਜਾਂਦਾ ਹੈਗਾ ਜੀ ਕੁਸ਼ਚਨ ਨੰਬਰ 9 ਦਾ ਆਪਣਾ ਜਿਹੜਾ ਕਰੈਕਟ ਆਨਸਰ ਰਹੇਗਾ ਬੀ ਆਪਸ਼ਨ ਰਹੇਗਾ ਠੀਕ ਹੈ ਕੁਸ਼ਚਨ ਨੰਬਰ 9 ਦਾ ਤਾਂ ਦੇਖੋ 1698 ਦੇ ਵਿੱਚ ਕੀ ਹੋਇਆ ਸੀਗਾ ਕਿ 1698 ਦੇ ਵਿੱਚ ਜਿਹੜੇ ਅੰਗਰੇਜ਼ ਸੀਗੇ ਨਾ ਅੰਗਰੇਜ਼ਾਂ ਨੇ 3 ਇਲਾਕੇ ਲਏ ਠੀਕ ਹੈ 3 ਇਲਾਕੇ ਲਏ ਸੀਗੇ 1200 ਰੁਪਏ ਦੇ ਵਿੱਚ ਬਿਲਕੁਲ ਜੀ ਕਿੰਨੇ ਦੇ 1698 ਵਿੱਚ 1200 ਦੇ ਵਿੱਚ ਯਾਨੀ ਕਿ 3 ਇਲਾਕੇ 3 ਏਰੀਆ ਜਿਹੜੇ ਲਏ ਸੀਗੇ ਕਿਹੜੇ ਕਿਹੜੇ 3 ਏਰੀਆ ਸੀਗੇ ਇਹ ਵਾਲੇ ਤਾਂ ਇਹ 3 ਏਰੀਆ ਦੇ ਨਾਮ ਵੀ ਆਪਾਂ ਨੂੰ ਪਤਾ ਹੋਣੇ ਚਾਹੀਦੇ ਹੈਗੇ ਆ ਤਾਂ ਇਹ ਸੀਗੇ ਗੋਬਿੰਦਪੁਰਾ ਸੁਤਨਾਤੀ ਕਾਲੀਕਾਤਾ ਗੋਬਿੰਦਪੁਰਾ ਸੁਤਨਾਤੀ ਕਾਲੀਕਾਤਾ ਇਹ 3 ਇਲਾਕੇ ਜਿਹੜੇ ਸੀਗੇ ਨਾ ਇਹਨਾਂ 3 ਇਲਾਕਿਆਂ ਨੂੰ 1200 ਰੁਪਏ ਦੇ ਵਿੱਚ ਅੰਗਰੇਜ਼ਾਂ ਨੇ ਖਰੀਦਿਆ ਤੇ ਉਸ ਤੋਂ ਬਾਅਦ ਜਿਹੜੇ ਸੀਗੇ ਜੌਬ ਚੌਰਨਕ ਜਿਹੜੇ ਸੀਗੇ ਚੌਰਨਕ ਨੂੰ ਜਿਹੜਾ ਸੀਗਾ ਯਾਨੀ ਕਿ ਇੱਥੇ ਜਿਹੜਾ ਹੈਗਾ ਸੰਸਥਾਪਕ ਮੰਨਿਆ ਗਿਆ ਇਹ ਕਿਉਂਕਿ ਜੌਬ ਚੌਰਨਕ ਉਸ ਟਾਈਮ ਹੈੱਡ ਸੀਗੇ ਠੀਕ ਹੈ ਤੇ ਇਹ ਜਿਹੜੇ ਸੀਗੇ ਇਹਨਾਂ ਨੇ ਦੇਖੋ 1698 ਦੇ ਵਿੱਚ ਤਾਂ ਇਹਨਾਂ ਨੇ ਇਹ 3 ਇਲਾਕੇ ਜਿਹੜੇ ਲਏ ਸੀਗੇ ਠੀਕ ਹੈ ਬਟ 1699 ਦੇ ਵਿੱਚ ਠੀਕ ਹੈ 1699 ਦੇ ਵਿੱਚ ਕੀ ਹੋਇਆ ਕਿ ਇਹਨਾਂ ਨੇ ਇੱਥੇ ਜਿਹੜਾ ਸੀਗਾ ਜਿਹੜਾ ਕਲਕੱਤਾ ਜਿਹੜਾ ਇਲਾਕਾ ਜਿਹੜਾ ਲਿਆ ਸੀਗਾ ਗੋਬਿੰਦਪੁਰਾ ਸਤਨਾਤੀ ਤੇ ਕਾਲੀਕਾਤਾ ਨੂੰ ਮਿਲਾ ਕੇ ਕਲਕੱਤਾ ਜਿਹੜਾ ਸੀਗਾ ਯਾਨੀ ਕਿ ਇੱਕ ਨਗਰ ਵਸਾਇਆ ਗਿਆ ਠੀਕ ਹੈ ਕਿਸ ਦੇ ਦੁਆਰਾ ਜੌਬ ਚੌਰਨਕ ਦੇ ਦੁਆਰਾ 1698 ਦੇ ਵਿੱਚ ਠੀਕ ਹੈ ਹਾਂ ਤੇ ਬਿਲਕੁਲ ਜੀ 1699 ਦੇ ਵਿੱਚ ਇਹਨਾਂ ਨੇ ਕੀ ਕੀਤਾ ਇੱਥੇ ਜਿਹੜਾ ਸੀਗਾ ਫੋਰਟ ਵਿਲੀਅਮ ਜਿਹੜਾ ਸੀਗਾ ਕਿਲਾ ਬਣਾਇਆ ਸੀਗਾ ਮਤਲਬ ਕਿਹੜਾ ਕਿਲਾ ਬਣਾਇਆ ਫੋਰਟ ਵਿਲੀਅਮ ਜਿਹੜਾ ਸੀਗਾ ਇਹ ਕਿਲੇ ਦਾ ਨਿਰਮਾਣ ਕੀਤਾ ਸੀਗਾ ਜੀ ਇਹਨਾਂ ਨੇ ਠੀਕ ਹੈ ਜੀ
ਬਿਲਕੁਲ ਜੀ, ਇਹਨਾਂ ਨੇ ਫੋਰਟ ਵਿਲੀਅਮ ਕਿਲੇ ਦਾ ਨਿਰਮਾਣ ਕੀਤਾ ਸੀਗਾ 1699 ਦੇ ਵਿੱਚ। ਦੋਵੇਂ ਕੁਐਸਚਨ ਜਿਹੜੇ ਹੈਗੇ ਆ ਬਹੁਤ ਹੀ ਇੰਪੋਰਟੈਂਟ ਹੈਗੇ ਆ, ਠੀਕ ਹੈ, ਤੇ ਇਹ ਤੁਸੀਂ ਯਾਦ ਰੱਖੋਗੇ ਜੀ। ਠੀਕ ਹੈ, ਇਹ ਜਿਹੜਾ ਫੋਰਟ ਵਿਲੀਅਮ ਕਿਲਾ ਸੀਗਾ ਤੇ ਇਹ ਕਿਸੇ ਮਤਲਬ ਕਿਸਦੇ ਨਾਮ ਦੇ ਉੱਪਰ ਇਸਦਾ ਨਾਮ ਫੋਰਟ ਵਿਲੀਅਮ ਰੱਖਿਆ ਗਿਆ ਇਸ ਕਿਲੇ ਦਾ? ਤਾਂ ਵਿਲੀਅਮ ਸੀਗੇ ਉਸ ਟਾਈਮ ਜਿਹੜੇ ਸਮਰਾਟ ਜਿਹੜੇ ਸੀਗੇ, ਵਿਲੀਅਮ ਥਰਡ। ਠੀਕ ਹੈ, ਕੌਣ ਸੀਗੇ? ਵਿਲੀਅਮ ਥਰਡ ਸੀਗੇ ਜੀ, ਵਿਲੀਅਮ ਥਰਡ। ਵਿਲੀਅਮ ਥਰਡ ਦੇ ਨਾਮ ਦੇ ਉੱਪਰ ਜਿਹੜਾ ਸੀਗਾ ਇਸ ਕਿਲੇ ਦਾ ਨਾਮ ਕੀ ਰੱਖਿਆ ਗਿਆ? ਫੋਰਟ ਵਿਲੀਅਮ ਰੱਖਿਆ ਗਿਆ। ਉਹ ਸਟਾਰਟਡ ਦ ਫਰਸਟ ਜੁਆਇੰਟ ਕੈਪੀਟਲ ਕੰਪਨੀ ਆਫ ਟ੍ਰੇਡ ਵਿਦ ਇੰਡੀਆ। ਭਾਰਤ ਦੇ ਨਾਲ ਵਪਾਰ ਦੇ ਲਈ ਸਭ ਤੋਂ ਪਹਿਲਾਂ ਸੰਯੁਕਤ ਪੂੰਜੀ ਕਿਸ ਨੇ ਸ਼ੁਰੂ ਕੀਤੀ ਸੀਗੀ? ਯਾਨੀ ਕਿ ਜਿਹੜੀ ਜੁਆਇੰਟ ਕੈਪੀਟਲ ਮਨੀ ਜਿਹੜੀ ਸੀਗੀ, ਕੰਪਨੀ ਜਿਹੜੀ ਸੀਗੀ, ਉਹ ਕਿਸ ਦੇ ਦੁਆਰਾ ਸ਼ੁਰੂ ਕੀਤੀ ਗਈ ਸੀਗੀ? ਠੀਕ ਹੈ, ਪੁਰਤਗਾਲੀਆ ਦੇ ਦੁਆਰਾ, ਡੱਚ ਦੇ ਦੁਆਰਾ, ਫ੍ਰੈਂਚ ਦੇ ਦੁਆਰਾ ਜਾਂ ਫਿਰ ਡੈਨਿਸ਼ ਦੇ ਦੁਆਰਾ? ਕੁਸ਼ਚਨ ਨੰਬਰ 10 ਜਿਹੜਾ ਹੈਗਾ ਆਪਣਾ, ਇਸਦਾ ਸਹੀ ਆਂਸਰ ਕੀ ਰਹੇਗਾ? ਕੁਸ਼ਚਨ ਨੰਬਰ 10 ਦਾ ਸਹੀ ਆਂਸਰ ਦੱਸਣਾ ਹੈਗਾ ਕਿ ਕਿਸਨੇ ਜਿਹੜਾ ਸੀਗਾ, ਯਾਨੀ ਕਿ ਸੰਯੁਕਤ ਪੂੰਜੀ ਕੰਪਨੀ ਜਿਹੜੀ ਸੀਗੀ, ਸਟਾਰਟ ਕੀਤੀ ਸੀਗੀ ਜੀ। ਠੀਕ ਹੈ, ਕੁਸ਼ਚਨ ਨੰਬਰ 10 ਜਿਹੜਾ ਹੈਗਾ, ਕੁਸ਼ਚਨ ਨੰਬਰ 10 ਜਿਹੜਾ ਹੈਗਾ, ਕੁਸ਼ਚਨ ਨੰਬਰ 10 ਦਾ ਸਹੀ ਆਂਸਰ ਆਪਣਾ ਜਿਹੜਾ ਹੈਗਾ ਕੀ ਰਹੇਗਾ? ਇਸਦਾ ਆਂਸਰ ਦੇਣ ਦੀ ਕੋਸ਼ਿਸ਼ ਕਰੋ ਸਾਰੇ ਹੀ ਸਟੂਡੈਂਟ। ਕੁਸ਼ਚਨ ਨੰਬਰ 10 ਦਾ ਸਹੀ ਆਂਸਰ ਕੀ ਹੋਏਗਾ ਜੀ ਆਪਣਾ? ਹਾਂਜੀ ਬਿਲਕੁਲ ਜੀ, ਕੁਸ਼ਚਨ ਨੰਬਰ 10 ਦਾ ਸਹੀ ਆਂਸਰ ਆਪਣਾ ਜਿਹੜਾ ਰਹੇਗਾ ਉਹ ਰਹੇਗਾ ਜੀ, ਡੱਚ ਕੰਪਨੀ ਰਹੇਗੀ। ਠੀਕ ਹੈ, ਕੀ ਰਹੇਗੀ ਜੀ? ਡੱਚ ਕੰਪਨੀ ਰਹੇਗੀ, ਜਿਨ੍ਹਾਂ ਨੇ ਕਿ ਸੰਯੁਕਤ ਰੂਪ ਦੇ ਵਿੱਚ ਜਿਹੜਾ ਸੀਗਾ ਕੀ ਕੀਤਾ ਸੀਗਾ, ਇੱਥੇ ਇੱਕ ਕੰਪਨੀ ਸਥਾਪਿਤ ਕੀਤੀ ਸੀਗੀ ਜੀ, ਡੱਚ ਈਸਟ ਇੰਡੀਆ ਕੰਪਨੀ ਜਿਹੜੀ ਸੀਗੀ ਜੀ। ਠੀਕ ਹੈ, ਕਦੋਂ ਸਥਾਪਿਤ ਕੀਤੀ ਸੀਗੀ? 1602 ਦੇ ਵਿੱਚ ਸਥਾਪਿਤ ਕੀਤੀ ਸੀਗੀ ਇਹਨਾਂ ਨੇ ਆਪਣੀ ਕੰਪਨੀ, ਤੇ ਇਸ ਕੰਪਨੀ ਦਾ ਨਾਮ ਕੀ ਸੀਗਾ? ਉਹ ਸੀਗਾ ਜੀ ਵਰਗਿੰਦੇ ਓਸਟ ਇੰਡਸੀ ਕੰਪਨੀ। ਕੀ ਸੀਗਾ ਜੀ? ਵਰਗਿੰਦੇ ਓਸਟ ਇੰਡਸੇ। ਠੀਕ ਹੈ, ਇੰਡਸੇ, ਵਰਗਿੰਦੇ ਓਸਟ ਇੰਡਸੇ ਕੰਪਨੀ ਜਿਹੜੀ ਸੀਗੀ 1602 ਦੇ ਵਿੱਚ ਜਿਹੜੀ ਸੀਗੀ ਇਹਨਾਂ ਦੇ ਦੁਆਰਾ ਸਥਾਪਿਤ ਕੀਤੀ ਗਈ ਸੀਗੀ ਜੀ। ਠੀਕ ਹੈ, ਤੇ ਡੱਚ ਜਿਹੜੇ ਹੁੰਦੇ ਸੀਗੇ ਇਹਨਾਂ ਨੇ ਕਿਹੜਾ, ਯਾਨੀ ਕਿ ਕਿਹੜਾ ਵਪਾਰ ਸ਼ੁਰੂ ਕੀਤਾ ਇੱਥੇ? ਮਸਾਲਾ ਵਪਾਰ। ਠੀਕ ਹੈ, ਕਿਹੜਾ ਵਪਾਰ ਸ਼ੁਰੂ ਕੀਤਾ? ਮਸਾਲਾ ਵਪਾਰ ਜਿਹੜਾ ਸੀਗਾ ਸਟਾਰਟ ਕੀਤਾ ਸੀ ਸਟਾਰਟਿੰਗ ਦੇ ਵਿੱਚ। ਹੇਠ ਲਿਖੇ ਵਿੱਚੋਂ ਬ੍ਰਿਟਿਸ਼ ਕੰਪਨੀਆਂ ਵਿੱਚੋਂ ਕਿਸ ਨੂੰ ਭਾਰਤ ਵਿੱਚ ਵਪਾਰ ਕਰਨ ਦਾ ਪਹਿਲਾ ਅਧਿਕਾਰ ਪੱਤਰ ਹਾਸਿਲ ਹੋਇਆ? ਯਾਨੀ ਕਿ ਜਿਹੜੀਆਂ ਬ੍ਰਿਟਿਸ਼ ਕੰਪਨੀਆਂ ਆਈਆਂ ਸੀਗੀਆਂ ਉਹਨਾਂ ਦੇ ਵਿੱਚੋਂ ਸਭ ਤੋਂ ਪਹਿਲਾਂ ਵਪਾਰ ਕਰਨ ਦਾ ਅਧਿਕਾਰ ਕਿਹੜੀ ਕੰਪਨੀ ਨੂੰ ਜਿਹੜਾ ਸੀਗਾ ਉਹ ਅਧਿਕਾਰ ਪੱਤਰ ਪ੍ਰਾਪਤ ਹੋਇਆ ਸੀਗਾ? ਵਿਚ ਆਫ ਦਾ ਫੋਲੋਇੰਗ ਬ੍ਰਿਟਿਸ਼ ਕੰਪਨੀਜ਼ ਰਿਸੀਵ ਦਾ ਫਸਟ ਅਥੋਰਾਈਜੇਸ਼ਨ ਟੂ ਬੀ ਬਿਜ਼ਨਸ ਇਨ ਇੰਡੀਆ? ਲੀਵੈਂਟ ਕੰਪਨੀ, ਈਸਟ ਇੰਡੀਆ ਕੰਪਨੀ, ਔਸਟੇਡ ਕੰਪਨੀ ਜਾਂ ਫਿਰ ਕੋਈ ਵੀ ਨਹੀਂ? ਕੁਸ਼ਚਨ ਨੰਬਰ 11 ਜਿਹੜਾ ਹੈਗਾ ਉਸਦਾ ਸਹੀ ਆਂਸਰ, ਮਤਲਬ ਬ੍ਰਿਟੇਨ ਦੇ ਵਿੱਚੋਂ ਬ੍ਰਿਟਿਸ਼ ਕੰਪਨੀਆਂ ਜਿਹੜੀਆਂ ਆਈਆਂ ਸੀਗੀਆਂ, ਠੀਕ ਹੈ, ਜਿਹੜੀਆਂ ਬ੍ਰਿਟਿਸ਼ ਕੰਪਨੀਆਂ ਆਈਆਂ ਸੀਗੀਆਂ ਉਹਨਾਂ ਦੇ ਵਿੱਚੋਂ ਸਭ ਤੋਂ ਪਹਿਲਾਂ ਵਪਾਰ ਕਰਨ ਦਾ ਅਧਿਕਾਰ ਕਿਹੜੀ ਕੰਪਨੀ ਨੂੰ ਪ੍ਰਾਪਤ ਹੋਇਆ ਸੀਗਾ? ਤਾਂ ਦੇਖੋ, ਜ਼ਰੂਰੀ ਨਹੀਂ ਹੈਗਾ ਕਿ ਆਪਾਂ ਈਸਟ ਇੰਡੀਆ ਕੰਪਨੀ ਪੜ੍ਹਦੇ ਹੈਗੇ ਤੇ ਈਸਟ ਇੰਡੀਆ ਕੰਪਨੀ ਹੋਏਗੀ। ਈਸਟ ਇੰਡੀਆ ਕੰਪਨੀ ਤੋਂ ਵੀ ਪਹਿਲਾਂ ਇੱਕ ਕੰਪਨੀ ਆਈ ਸੀ ਜਿਹੜੀ ਸੀਗੀ ਲੀਵੈਂਟ ਕੰਪਨੀ। ਠੀਕ ਹੈ, ਜਿਹੜੀ ਸੀਗੀ ਲੀਵੈਂਟ ਕੰਪਨੀ, ਲੀਵੈਂਟ ਕੰਪਨੀ ਨੂੰ 1593 ਦੇ ਵਿੱਚ, ਠੀਕ ਹੈ, ਲੀਵੈਂਟ ਕੰਪਨੀ ਨੂੰ 1593 ਦੇ ਵਿੱਚ ਜਿਹੜਾ ਸੀਗਾ, ਯਾਨੀ ਕਿ ਇਹ ਇੱਥੇ ਬ੍ਰਿਟਿਸ਼ ਕੰਪਨੀਆਂ ਦੀ ਗੱਲ ਹੋ ਰਹੀ ਹੈ, ਨਾ ਕਿ ਯੂਰੋਪੀਅਨ ਕੰਪਨੀ ਦੇ ਸਾਰਿਆਂ ਦੀ ਗੱਲ ਹੋ ਰਹੀ ਹੈਗੀ ਜੀ। ਠੀਕ ਹੈ, ਨਾ ਕਿ ਯੂਰੋਪੀਅਨ ਕੰਪਨੀ ਦੀ ਗੱਲ ਹੋ ਰਹੀ ਹੈ, ਅਗਰ ਯੂਰੋਪੀਅਨ ਕੰਪਨੀ ਦੀ ਗੱਲ ਹੁੰਦੀ ਤਾਂ ਫਿਰ ਆਪਾਂ ਪੁਰਤਗਾਲੀ ਇੱਥੇ ਆਪਸ਼ਨ ਦੇ ਵਿੱਚ ਹੋਣਾ ਸੀਗਾ। ਠੀਕ ਹੈ, ਇੱਥੇ ਬ੍ਰਿਟਿਸ਼ ਕੰਪਨੀ ਦੀ ਗੱਲ ਹੋ ਰਹੀ ਹੈ, ਬ੍ਰਿਟਿਸ਼ ਕੰਪਨੀ ਦੇ ਵਿੱਚੋਂ ਸਭ ਤੋਂ ਪਹਿਲਾਂ ਜਿਹੜਾ ਸੀਗਾ ਕੌਣ ਆਇਆ ਸੀਗਾ 1593 ਦੇ ਵਿੱਚ? ਲੀਵੈਂਟ ਕੰਪਨੀ ਜਿਹੜੀ ਸੀਗੀ ਇਹ ਆਈ ਸੀਗੀ, ਇਸ ਨੂੰ ਜਿਹੜਾ ਸੀਗਾ ਇਹ ਅਧਿਕਾਰ ਪੱਤਰ ਪ੍ਰਾਪਤ ਹੋਇਆ ਸੀਗਾ ਕਿ ਇੱਥੇ ਜਿਹੜੇ ਹੈਗੇ ਵਪਾਰ ਕਰ ਸਕਦੇ ਸੀ। ਠੀਕ ਹੈ, ਤੇ ਇਸੇ ਨੂੰ ਹੀ ਜਿਹੜਾ ਹੈਗਾ ਸਭ ਤੋਂ ਪਹਿਲਾਂ ਜਿਹੜਾ ਸੀਗਾ ਵਪਾਰ ਕਰਨ ਦਾ ਅਧਿਕਾਰ ਦਿੱਤਾ ਗਿਆ। ਕੁਸ਼ਚਨ ਨੰਬਰ 12, ਕੁਸ਼ਚਨ ਨੰਬਰ 12 ਦਾ ਸਹੀ ਆਂਸਰ ਆਪਣਾ ਕੀ ਹੋਏਗਾ? ਹੂ ਅਮੰਗ ਦਾ ਫੋਲੋਇੰਗ ਵਾਸ ਦਾ ਐਮਪਰਰ ਆਫ ਇੰਡੀਆ ਐਟ ਦਾ ਟਾਈਮ ਆਫ ਟਾਈਮ ਦਾ ਇਨਫੋਰਮੇਸ਼ਨ ਆਫ ਦੀ ਬ੍ਰਿਟਿਸ਼ ਈਸਟ ਇੰਡੀਆ ਕੰਪਨੀ ਇਨ ਲੰਡਨ? ਲੰਡਨ ਵਿੱਚ ਬ੍ਰਿਟਿਸ਼ ਈਸਟ ਇੰਡੀਆ ਕੰਪਨੀ ਦੇ ਗਠਨ ਸਮੇਂ ਭਾਰਤ ਦਾ ਬਾਦਸ਼ਾਹ ਕੌਣ ਸੀਗਾ? ਜਦੋਂ ਲੰਡਨ ਦੇ ਵਿੱਚ ਬ੍ਰਿਟਿਸ਼ ਈਸਟ ਇੰਡੀਆ ਕੰਪਨੀ, ਹੁਣ ਇੱਥੇ ਦੇਖੋ ਸਪੈਸ਼ਲੀ ਦਿੱਤਾ ਹੋਇਆ ਬ੍ਰਿਟਿਸ਼ ਈਸਟ ਇੰਡੀਆ ਕੰਪਨੀ, ਠੀਕ ਹੈ, ਉਸ ਸਮੇਂ ਯਾਨੀ ਕਿ ਭਾਰਤ ਦਾ ਬਾਦਸ਼ਾਹ ਕੌਣ ਸੀਗਾ? ਅਕਬਰ ਸੀਗਾ, ਜਹਾਂਗੀਰ ਸੀਗਾ, ਸ਼ਾਹਜਹਾਂ ਸੀਗਾ ਜਾਂ ਫਿਰ ਔਰੰਗਜ਼ੇਬ ਸੀਗਾ? ਤਾਂ ਕੁਸ਼ਚਨ ਨੰਬਰ 12 ਜਿਹੜਾ ਹੈਗਾ ਤੁਸੀਂ ਦੱਸਣਾ ਹੈਗਾ ਕਿ ਜਦੋਂ ਬ੍ਰਿਟਿਸ਼ ਈਸਟ ਇੰਡੀਆ ਕੰਪਨੀ ਦੀ ਲੰਡਨ ਦੇ ਵਿੱਚ ਸਥਾਪਨਾ ਹੋ ਰਹੀ ਸੀਗੀ, ਉਸਦਾ ਗਠਨ ਹੋ ਰਿਹਾ ਸੀਗਾ, ਉਸ ਟਾਈਮ ਯਾਨੀ ਕਿ ਭਾਰਤ ਦੇ ਵਿੱਚ ਬਾਦਸ਼ਾਹ ਕੌਣ ਸੀਗਾ? ਕੌਣ ਸੀਗਾ ਉਸ ਟਾਈਮ ਭਾਰਤ ਦਾ ਰਾਜਾ? ਕੁਸ਼ਚਨ ਨੰਬਰ 12 ਜਿਹੜਾ ਹੈਗਾ ਇਸਦਾ ਸਹੀ ਆਂਸਰ ਕੀ ਆਏਗਾ? ਹਾਂਜੀ, ਕੁਸ਼ਚਨ ਨੰਬਰ 12 ਦਾ ਸਹੀ ਆਂਸਰ ਜਿਹੜਾ ਹੈਗਾ ਆਪਣਾ ਰਹਿਣ ਵਾਲਾ ਹੈਗਾ ਜੀ, ਬਿਲਕੁਲ ਜੀ, ਅਕਬਰ।
ਦੇਖੋ ਜਦੋਂ ਈਸਟ ਇੰਡੀਆ ਕੰਪਨੀ ਦੀ ਸਥਾਪਨਾ ਹੋਈ ਉਸ ਟਾਈਮ ਭਾਰਤ ਦਾ ਬਾਦਸ਼ਾਹ ਸੀਗਾ ਅਕਬਰ ਸੀਗਾ ਜੀ, ਠੀਕ ਹੈ। ਤਾਂ ਉਹ ਜਦੋਂ ਯਾਨੀ ਕਿ ਜਿਹੜਾ ਬੰਦਾ ਭੇਜਿਆ ਗਿਆ ਉਹਨਾਂ ਦੇ ਦੁਆਰਾ, ਠੀਕ ਹੈ, ਤਾਂ ਇਹ ਜਿਹੜਾ ਸੀਗਾ ਯਾਨੀ ਕਿ ਉਸ ਟਾਈਮ ਜਦੋਂ ਉਹ ਇੱਥੇ ਆਇਆ ਤਾਂ ਉਹ ਉਹਨੂੰ ਕੌਣ ਮਿਲਿਆ ਉਸ ਟਾਈਮ, ਯਾਨੀ ਕਿ ਅਕਬਰ ਜਿਹੜਾ ਸੀਗਾ, ਅਕਬਰ ਦੀ ਡੈਥ ਹੋ ਗਈ ਸੀਗੀ ਜਦੋਂ ਉਹ ਬੰਦਾ ਆਇਆ ਇਹਨਾਂ ਦਾ, ਤਾਂ ਉਸ ਟਾਈਮ ਯਾਨੀ ਕਿ ਅਕਬਰ ਦੀ ਡੈਥ ਹੋ ਗਈ ਸੀ 1605 ਦੇ ਵਿੱਚ, ਠੀਕ ਹੈ, ਤੇ ਜਿਹੜੀ ਸੀਗੀ 1599 ਦੇ ਵਿੱਚ, ਠੀਕ ਹੈ, 1599 ਦੇ ਵਿੱਚ ਜਿਹੜੀ ਸੀਗੀ ਮਰਚੈਂਟ ਐਡਵੈਂਚਰ ਕੰਪਨੀ ਦੀ ਸਥਾਪਨਾ ਹੋਈ ਸੀਗੀ। ਕਿਹੜੀ ਕੰਪਨੀ? ਬ੍ਰਿਟਿਸ਼ ਈਸਟ ਇੰਡੀਆ ਕੰਪਨੀ ਜਿਹੜੀ ਸੀਗੀ, ਇਸ ਨੂੰ ਕੀ ਨਾਮ ਦਿੱਤਾ ਗਿਆ ਸੀਗਾ? ਮਰਚੈਂਟ ਐਡਵੈਂਚਰ ਕੰਪਨੀ, ਮਰਚੈਂਟ ਐਡਵੈਂਚਰ ਕੰਪਨੀ, ਮਰਚੈਂਟ ਐਡਵੈਂਚਰ ਕੰਪਨੀ ਦੀ ਜਿਹੜੀ ਸੀਗੀ ਯਾਨੀ ਕਿ ਸਥਾਪਨਾ ਹੋਈ ਸੀ 1599 ਦੇ ਵਿੱਚ, ਠੀਕ ਹੈ। ਤੇ ਅਕਬਰ ਜਿਹੜਾ ਸੀਗਾ, ਅਕਬਰ ਦਾ ਟਾਈਮ ਪੀਰੀਅਡ ਕਿੰਨਾ ਸੀਗਾ? ਤੇ ਅਕਬਰ ਦਾ ਟਾਈਮ ਪੀਰੀਅਡ 1556 ਤੋਂ ਲੈ ਕੇ 1605 ਦੇ ਵਿੱਚ ਜਿਹੜੀ ਹੈਗੀ ਇਸਦੀ ਡੈਥ ਹੋ ਜਾਂਦੀ ਹੈਗੀ ਹੈ, ਠੀਕ ਹੈ। ਮਤਲਬ ਇਹ 1599 ਦੇ ਵਿੱਚ ਜਦੋਂ ਇਹ ਕੰਪਨੀ ਬਣੀ ਸੀਗੀ ਤਾਂ ਇਹ ਜਿਹੜਾ ਸੀਗਾ ਅਕਬਰ ਸੀਗਾ, ਠੀਕ ਹੈ। ਤੇ ਜਦੋਂ ਯਾਨੀ ਕਿ ਉੱਥੋਂ ਦਾ ਮਤਲਬ ਬੰਦਾ ਭੇਜਿਆ ਜਾਂਦਾ ਹੈਗਾ, ਠੀਕ ਹੈ, ਈਸਟ ਇੰਡੀਆ ਕੰਪਨੀ ਦੇ ਵੱਲੋਂ, ਤਾਂ ਜਿਹੜਾ ਹੈਗਾ ਜਹਾਂਗੀਰ ਉਸ ਨੂੰ ਮਿਲਦਾ ਹੈਗਾ। ਬੰਗਾਲ ਵਿੱਚ ਹੇਠ ਲਿਖੇ ਵਿੱਚੋਂ ਕਿਹੜਾ ਕਾਰਖਾਨਾ ਡੱਚਾਂ ਨੇ ਸਥਾਪਿਤ ਕੀਤਾ ਸੀਗਾ? ਬੰਗਾਲ ਦੇ ਵਿੱਚ ਡੱਚਾਂ ਦੇ ਦੁਆਰਾ, ਪਹਿਲਾਂ ਆਪਾਂ ਇੱਕ ਕੁਐਸਚਨ ਕੀਤਾ ਸੀਗਾ ਕਿ ਜਿਸ ਦੇ ਵਿੱਚ ਬੰਗਾਲ ਦੇ ਵਿੱਚ ਪੁਰਤਗਾਲੀਆਂ ਦੇ ਦੁਆਰਾ ਕਿਹੜਾ ਕਾਰਖਾਨਾ ਸਥਾਪਿਤ ਕੀਤਾ ਗਿਆ ਹੈਗਾ। ਇੱਥੇ ਆਪਾਂ ਨੂੰ ਆ ਰਿਹਾ ਹੈਗਾ ਡੱਚ, ਕਿ ਡੱਚਾਂ ਨੇ ਜਿਹੜਾ ਸੀਗਾ ਬੰਗਾਲ ਦੇ ਵਿੱਚ ਕਿਹੜਾ ਕਾਰਖਾਨਾ ਸਥਾਪਿਤ ਕੀਤਾ ਸੀਗਾ? ਵਿਚ ਆਫ ਦਾ ਫੋਲੋਇੰਗ ਫੈਕਟਰੀਜ਼ ਵਾਸ ਐਸਟੈਬਲਿਸ਼ਡ ਬਾਈ ਦ ਡੱਚ ਇਨ ਬੰਗਾਲ? ਚਿੰਸੂਰਾ, ਹੁਗਲੀ, ਸ਼੍ਰੀਰਾਮਪੁਰ ਜਾਂ ਫਿਰ ਕੋਈ ਵੀ ਨਹੀਂ? ਤਾਂ ਕੁਐਸਚਨ ਨੰਬਰ 13 ਜਿਹੜਾ ਹੈਗਾ ਆਪਣਾ ਇਸਦਾ ਸਹੀ ਆਨਸਰ ਕੀ ਰਹੇਗਾ? ਜਲਦੀ ਆਨਸਰ ਕਰੋ ਕੁਐਸਚਨ ਨੰਬਰ 13 ਦਾ। ਕੁਐਸਚਨ ਨੰਬਰ 13 ਦਾ ਕਰੈਕਟ ਆਨਸਰ ਜਿਹੜਾ ਹੈਗਾ ਹੈ ਯਾਨੀ ਕਿ ਡੱਚ ਲੋਕ ਜਿਹੜੇ ਸੀਗੇ, ਡੱਚਾਂ ਨੇ ਬੰਗਾਲ ਦੇ ਵਿੱਚ ਜਿਹੜਾ ਸੀਗਾ ਆਪਣੀ ਕਿਹੜੀ ਜਿਹੜੀ ਸੀਗੀ ਕੰਪਨੀ ਦੀ ਸਥਾਪਨਾ ਕੀਤੀ ਸੀਗੀ ਜੀ। ਤੇ ਦੇਖੋ ਇੱਥੇ ਜਿਹੜਾ ਹੈਗਾ ਆਪਣਾ ਜਿਹੜੇ ਪੁਰਤਗਾਲੀ ਸੀਗੇ, ਪੁਰਤਗਾਲੀਆਂ ਨੇ ਕਿਹੜੀ ਸਥਾਪਨਾ ਕੀਤੀ ਸੀਗੀ ਬੰਗਾਲ ਦੇ ਵਿੱਚ? ਉਹ ਸੀਗੀ ਹੁਗਲੀ, ਠੀਕ ਹੈ। ਤੇ ਇਹਨਾਂ ਨੇ ਕਿਹੜੀ ਦੀ ਸਥਾਪਨਾ ਕੀਤੀ ਹੈਗੀ ਹੈ? ਇਹਨਾਂ ਨੇ ਚਿੰਸੂਰਾ, ਠੀਕ ਹੈ, ਬੰਗਾਲ ਦੇ ਵਿੱਚ ਕਿਹੜਾ ਜਗ੍ਹਾ ਸੀਗੀ ਜਿੱਥੇ ਇਹਨਾਂ ਨੇ ਆਪਣੀ ਕੰਪਨੀ ਸਥਾਪਿਤ ਕੀਤੀ? ਤਾਂ ਉਹ ਚਿੰਸੂਰਾ ਸੀਗੀ, ਠੀਕ ਹੈ। ਤੇ ਜਿਹੜੀ ਡੱਚ ਜਿਹੜੇ ਸੀਗੇ, ਡੱਚਾਂ ਨੇ ਆਪਣੀ ਪਹਿਲੀ ਫੈਕਟਰੀ ਜਿਹੜੀ ਸੀਗੀ 1602 ਦੇ ਵਿੱਚ ਜਿਹੜੀ ਸੀਗੀ ਸਥਾਪਿਤ ਕੀਤੀ ਸੀਗੀ, ਡੱਚ ਈਸਟ ਇੰਡੀਆ ਕੰਪਨੀ, ਠੀਕ ਹੈ। ਉਸ ਨੂੰ ਕੀ ਕਿਹਾ ਜਾਂਦਾ ਹੈਗਾ? ਡੱਚ ਈਸਟ ਇੰਡੀਆ ਕੰਪਨੀ ਕਿਹਾ ਜਾਂਦਾ ਹੈਗਾ, ਠੀਕ ਹੈ। ਤੇ ਚਿੰਸੂਰਾ ਜਿਹੜਾ ਸੀਗਾ, ਚਿੰਸੂਰਾ ਦੇ ਵਿੱਚ ਜਿਹੜੇ ਡੱਚ ਲੋਕ ਜਿਹੜੇ ਸੀਗੇ, ਡੱਚਾਂ ਨੇ ਕੀ ਕੀਤਾ ਕਿ 1653 ਦੇ ਵਿੱਚ, ਠੀਕ ਹੈ, ਇਹਨਾਂ ਨੇ 1653 ਦੇ ਵਿੱਚ ਜਿਹੜਾ ਸੀਗਾ ਇੱਕ ਕਿਲੇ ਦਾ ਨਿਰਮਾਣ ਕਰਾਇਆ, ਜਿਸ ਤਰ੍ਹਾਂ ਕਿ ਕਲਕੱਤਾ ਦੇ ਵਿੱਚ ਕਿਲੇ ਦਾ ਨਿਰਮਾਣ ਕਰਵਾਇਆ ਗਿਆ ਸੀਗਾ। ਠੀਕ ਹੈ ਜੀ। ਤਾਂ ਦੇਖੋ ਜਿਹੜੇ ਸੀਗੇ 1653 ਦੇ ਵਿੱਚ ਯਾਨੀ ਕਿ ਇਹਨਾਂ ਨੇ ਇੱਕ ਕਿਲੇ ਦਾ, ਇੱਕ ਫੋਰਟ ਦਾ ਨਿਰਮਾਣ ਕਰਾਇਆ, ਠੀਕ ਹੈ। ਉਹ ਫੋਰਟ ਕਿਹੜਾ ਸੀਗਾ? ਉਸ ਫੋਰਟ ਦਾ ਨਾਮ ਸੀਗਾ ਗੁਸਤਾਵੁਸ ਫੋਰਟ। ਕਿਹੜਾ ਸੀਗਾ ਜੀ? ਗੁਸਤਾਵੁਸ ਫੋਰਟ ਸੀਗਾ ਜੀ, ਠੀਕ ਹੈ। ਗੁਸਤਾਵੁਸ ਫੋਰਟ ਦਾ ਨਿਰਮਾਣ ਕਰਾਇਆ, ਠੀਕ ਹੈ। ਤੇ ਇਹਨਾਂ ਨੇ ਦੇਖੋ 1653 ਦੇ ਵਿੱਚ ਗੁਸਤਾਵੁਸ ਫੋਰਟ ਦਾ ਨਿਰਮਾਣ ਕਰਾਇਆ। 1663 ਦੇ ਵਿੱਚ ਇਹਨਾਂ ਨੇ ਕੀ ਕੀਤਾ? 1663 ਦੇ ਵਿੱਚ ਇਹਨਾਂ ਨੇ ਕੋਚੀ ਦੇ ਵਿੱਚ ਇੱਕ ਯਾਨੀ ਕਿ ਇੱਕ ਫੋਰਟ ਵਿਲੀਅਮ ਕਿਲਾ ਬਣਾਇਆ, ਠੀਕ ਹੈ। ਇੱਕ ਹੋਰ ਕਿਲਾ ਬਣਾਇਆ ਇਹਨਾਂ ਨੇ 10 ਸਾਲ ਬਾਅਦ, 10 ਸਾਲ ਪਹਿਲਾਂ ਗੁਸਤਾਵੁਸ ਫੋਰਟ, ਤੇ 10 ਸਾਲ ਬਾਅਦ ਕਿਹੜਾ ਫੋਰਟ ਸੀਗਾ? ਇੱਕ ਫੋਰਟ ਹੋਰ ਬਣਾਇਆ, ਉਹ ਕਿਹੜਾ ਫੋਰਟ ਸੀਗਾ ਜੀ? ਇੱਕ ਕੋਚੀ ਦੇ ਵਿੱਚ ਸੀਗਾ, ਠੀਕ ਹੈ। ਇਹ ਕਿੱਥੇ ਸੀਗਾ? ਇੱਕ ਕੋਚੀ ਦੇ ਵਿੱਚ ਸੀਗਾ। ਤੇ ਇਹ ਕਿਹੜਾ ਸੀਗਾ ਜੀ? ਇਹ ਫੋਰਟ ਵਿਲੀਅਮ, ਠੀਕ ਹੈ। ਇਹ ਕਿਹੜਾ ਸੀਗਾ ਜੀ? ਇਹ ਫੋਰਟ ਵਿਲੀਅਮ, ਠੀਕ ਹੈ, ਫੋਰਟ ਵਿਲੀਅਮ, ਠੀਕ ਹੈ ਜੀ, ਠੀਕ ਹੈ ਜੀ। ਫੋਰਟ ਵਿਲੀਅਮ ਕਿਲੇ ਦਾ ਜਿਹੜਾ ਸੀਗਾ ਨਿਰਮਾਣ ਕਰਵਾਇਆ ਸੀਗਾ ਇਹਨਾਂ ਨੇ, ਡੱਚਾਂ ਨੇ ਕਰਵਾਇਆ ਸੀਗਾ, ਠੀਕ ਹੈ ਜੀ। ਨੈਕਸਟ ਕੁਐਸਚਨ ਆਪਣਾ, ਬ੍ਰਿਟਿਸ਼ ਈਸਟ ਇੰਡੀਆ ਕੰਪਨੀ ਨੇ ਬੰਬਈ ਕਿਸ ਤੋਂ ਲਿਆ ਸੀਗਾ? ਹੁਣ ਦੇਖੋ ਪਹਿਲਾਂ ਕਲਕੱਤਾ ਵਾਲਾ ਕੁਐਸਚਨ ਕੀਤਾ, ਹੁਣ ਆਪਾਂ ਬੰਬਈ ਵਾਲਾ ਕੁਐਸਚਨ ਕਰਾਂਗੇ ਕਿ ਇਹਨਾਂ ਨੇ ਬੰਬਈ ਜਿਹੜਾ ਸੀਗਾ ਕਿੰਨਾ ਤੋਂ ਲਿਆ ਸੀਗਾ? ਫਰੋਮ ਹੋਮ ਡਿਡ ਦਾ ਬ੍ਰਿਟਿਸ਼ ਈਸਟ ਇੰਡੀਆ ਕੰਪਨੀ ਟੇਕ ਬੰਬੇ? ਡੱਚ, ਫ੍ਰੈਂਚ, ਡੈਨਿਸ਼ ਜਾਂ ਫਿਰ ਪੁਰਤਗਾਲੀ? ਕਿਸ ਤੋਂ ਲਿਆ ਸੀਗਾ ਇਹਨਾਂ ਨੇ? ਜਿਹੜੇ ਅੰਗਰੇਜ਼ ਸੀਗੇ, ਬ੍ਰਿਟਿਸ਼ ਈਸਟ ਇੰਡੀਆ ਕੰਪਨੀ ਸੀਗੀ, ਇਹਨਾਂ ਨੇ ਜਿਹੜਾ ਸੀਗਾ ਬੰਬਈ ਲਿਆ, ਕਿਸ ਤੋਂ ਲਿਆ ਸੀਗਾ? ਕੁਐਸਚਨ ਨੰਬਰ 14 ਜਿਹੜਾ ਹੈਗਾ ਇਸਦਾ ਸਹੀ ਆਨਸਰ ਆਪਣਾ ਕੀ ਰਹੇਗਾ? ਕੁਐਸਚਨ ਨੰਬਰ 14 ਦਾ ਕੁਐਸਚਨ ਨੰਬਰ 14 ਜਿਹੜਾ ਹੈਗਾ, ਬਿਲਕੁਲ ਜੀ, ਪੁਰਤਗੀਜ਼ ਜਿਹੜੇ ਸੀਗੇ, ਪੁਰਤਗੀਜ਼ ਤੋਂ, ਪੁਰਤਗਾਲੀਆਂ ਤੋਂ ਇਹਨਾਂ ਨੇ ਜਿਹੜਾ ਸੀਗਾ ਆਪਣਾ ਯਾਨੀ ਕਿ ਬੰਬਈ ਜਿਹੜਾ ਸੀਗਾ ਇਹ ਲਿਆ ਸੀਗਾ। ਬੰਬਈ ਇਹਨਾਂ ਨੇ ਯਾਨੀ ਕਿ ਦਹੇਜ ਦੇ ਵਿੱਚ ਦਿੱਤਾ ਗਿਆ ਸੀ, ਠੀਕ ਹੈ, ਜਿਵੇਂ ਕਿ ਜਦੋਂ ਕੁੜੀ ਵਿਆਹੀ ਜਾਂਦੀ ਹੈਗੀ ਉਸਨੂੰ ਦਹੇਜ ਦਿੱਤਾ ਜਾਂਦਾ ਹੈਗਾ ਨਾ, ਉਸੇ ਤਰ੍ਹਾਂ ਹੀ ਕਿਵੇਂ ਇਹਨਾਂ ਨੇ ਵੀ ਦਹੇਜ ਦਿੱਤਾ? ਪੁਰਤਗਾਲੀਆਂ ਦੀ ਕੁੜੀ ਸੀਗੀ,
ਠੀਕ ਹੈ, ਜਿਸ ਦਾ ਵਿਆਹ ਕਿਸਦੇ ਨਾਲ ਹੋਇਆ, ਬ੍ਰਿਟਿਸ਼ ਈਸਟ ਇੰਡੀਆ ਕੰਪਨੀ ਦੇ ਮੁੰਡੇ ਦੇ ਨਾਲ, ਠੀਕ ਹੈ, ਤੇ ਕੁੜੀ ਕਿਹੜੀ ਸੀਗੀ ਜੀ, ਠੀਕ ਹੈ, ਉਹ ਕੌਣ ਸੀਗੀ ਜੀ, ਤਾਂ ਦੇਖੋ ਉਸ ਕੁੜੀ ਦਾ ਨਾਮ ਕੀ ਸੀਗਾ, ਰਾਜਕੁਮਾਰੀ ਕੈਥਰੀਨ ਬ੍ਰਿਗੇਨਜ਼ਾ, ਠੀਕ ਹੈ, ਕੈਥਰੀਨ ਬ੍ਰਿਗੇਨਜ਼ਾ, ਬਿਲਕੁਲ ਜੀ, 1661 ਦੇ ਵਿੱਚ ਇਹ ਵਿਆਹ ਹੋਇਆ ਸੀਗਾ, ਠੀਕ ਹੈ, ਕੈਥਰੀਨ ਬ੍ਰਿਗੇਨਜ਼ਾ ਦਾ, ਕੈਥਰੀਨ ਬ੍ਰਿਗੇਨਜ਼ਾ, ਕੈਥਰੀਨ ਬ੍ਰਿਗੇਨਜ਼ਾ ਦਾ ਵਿਆਹ ਹੋਇਆ, ਤੇ ਇਹਨਾਂ ਦਾ ਮੁੰਡਾ ਕੌਣ ਸੀਗਾ, ਮੁੰਡੇ ਦਾ ਨਾਮ ਕੀ ਸੀਗਾ, ਤਾਂ ਉਹ ਸੀਗਾ ਚਾਰਲਸ ਸੈਕਿੰਡ, ਠੀਕ ਹੈ, ਕੌਣ ਸੀਗਾ ਜੀ, ਚਾਰਲਸ ਸੈਕਿੰਡ, ਠੀਕ ਹੈ, ਚਾਰਲਸ ਸੈਕਿੰਡ ਇਹਨਾਂ ਦੇ ਮੁੰਡੇ ਦਾ ਨਾਮ ਸੀਗਾ ਜੀ, ਠੀਕ ਹੈ, ਤੇ ਇਹ ਇਹਨਾਂ ਦੋਹਾਂ ਦਾ ਵਿਆਹ ਹੋਇਆ, ਜਦੋਂ ਇਹਨਾਂ ਦਾ ਵਿਆਹ ਹੋਇਆ ਤੇ ਕੁੜੀ ਜਿਹੜੀ ਸੀਗੀ, ਕੁੜੀ ਨੂੰ ਦਹੇਜ ਦੇ ਵਿੱਚ ਕੀ ਦਿੱਤਾ, ਕਿਉਂਕਿ ਇਹ ਬੰਬਈ ਪਹਿਲਾਂ ਇਹਨਾਂ ਦੇ ਕੋਲ ਸੀਗਾ, ਇਹਨਾਂ ਨੇ ਪੁਰਤਗਾਲੀਆਂ ਨੇ ਬੰਬਈ ਜਿਹੜਾ ਸੀਗਾ ਅੰਗਰੇਜ਼ਾਂ ਨੂੰ ਦੇ ਦਿੱਤਾ ਦਹੇਜ ਦੇ ਵਿੱਚ ਦਿੱਤਾ, ਠੀਕ ਹੈ, ਫਿਰ 1668 ਦੇ ਵਿੱਚ ਕੀ ਹੋਇਆ, 1668 ਦੇ ਵਿੱਚ ਇਹਨਾਂ ਨੇ ਜਿਹੜੇ ਸੀਗੇ 10 ਪੌਂਡ, ਠੀਕ ਹੈ, 10 ਪੌਂਡ ਈਅਰਲੀ, ਠੀਕ ਹੈ, 10 ਪੌਂਡ ਕਿੰਨੇ ਸੀਗੇ, ਇਹ ਈਅਰਲੀ ਸੀਗੇ, 10 ਪੌਂਡ ਈਅਰਲੀ ਜਿਹੜੇ ਸੀਗੇ ਇਹਨਾਂ ਨੇ ਜਿਹੜੇ ਸੀਗੇ ਇਹ ਬੰਬਈ ਜਿਹੜਾ ਸੀਗਾ, ਯਾਨੀ ਕਿ ਈਸਟ ਇੰਡੀਆ ਕੰਪਨੀ ਜਿਹੜੀ ਸੀਗੀ, ਕਿਰਾਏ ਤੇ ਦੇ ਦਿੱਤੀ ਸੀ, ਠੀਕ ਹੈ, 68 ਦੇ ਵਿੱਚ ਦਿੱਤੀ ਸੀ, ਬਿਲਕੁਲ ਜੀ, ਚਾਰਲਸ ਸੈਕਿੰਡ ਜਿਹੜਾ ਸੀਗਾ ਨਾ, ਚਾਰਲਸ ਸੈਕਿੰਡ ਨੇ ਜਿਹੜਾ ਸੀਗਾ 10 ਪੌਂਡ ਵਾਰਸ਼ਿਕ, ਯਾਨੀ ਕਿ ਜਿਹੜਾ ਈਅਰਲੀ ਜਿਹੜਾ ਸੀਗਾ ਬਣਦਾ ਸੀਗਾ, ਠੀਕ ਹੈ, ਕਿਰਾਏ ਤੇ ਜਿਹੜੀ ਸੀਗੀ ਬੰਬਈ ਈਸਟ ਇੰਡੀਆ ਕੰਪਨੀ ਨੂੰ ਦੇ ਦਿੱਤੀ ਸੀ, ਠੀਕ ਹੈ, ਇਹ ਚਾਰਲਸ ਸੈਕਿੰਡ ਕੌਣ ਸੀਗਾ, ਇਹ ਅੰਗਰੇਜ਼ਾਂ ਦਾ ਮਤਲਬ ਇਹ ਰਾਜਾ ਸੀਗਾ, ਮਤਲਬ ਅੰਗਰੇਜ਼ਾਂ ਦਾ ਕੀ ਸੀਗਾ, ਅੰਗਰੇਜ਼ਾਂ ਦਾ ਰਾਜਕੁਮਾਰ ਸੀਗਾ, ਪ੍ਰਿੰਸ ਸੀਗਾ ਇਹ, ਠੀਕ ਹੈ, ਤੇ ਚਾਰਲਸ ਸੈਕਿੰਡ ਜਿਹੜਾ ਸੀਗਾ ਇਸਨੇ ਕੰਪਨੀ ਕਿੰਨਾ ਦੀ ਸੀ, ਕੰਪਨੀ ਵੀ ਅੰਗਰੇਜ਼ਾਂ ਦੀ ਸੀਗੀ, ਠੀਕ ਹੈ, ਤੇ ਚਾਰਲਸ ਸੈਕਿੰਡ ਨੇ ਇਸ ਕੰਪਨੀ ਨੂੰ ਜਿਹੜਾ ਸੀਗਾ 10 ਪੌਂਡ ਦੇ ਬਦਲੇ, ਵਾਰਸ਼ਿਕ ਦੇ ਬਦਲੇ ਜਿਹੜਾ ਸੀਗਾ ਇਸ ਕੰਪਨੀ ਨੂੰ ਜਿਹੜਾ ਸੀਗਾ ਕੀ ਦਿੱਤਾ, ਬੰਬਈ ਜਿਹੜਾ ਸੀਗਾ ਦੇ ਦਿੱਤਾ ਗਿਆ ਸੀ, ਠੀਕ ਹੈ, ਇੰਨੀ ਗੱਲ ਤੁਸੀਂ ਯਾਦ ਰੱਖੋਗੇ। ਭਾਰਤ ਵਿੱਚ ਪੁਰਤਗਾਲੀ ਸ਼ਕਤੀ ਦਾ ਵਾਸਤਵਿਕ ਸੰਸਥਾਪਕ ਕੌਣ ਸੀਗਾ, ਹੂ ਵਾਜ਼ ਦਾ ਰੀਅਲ ਫਾਊਂਡਰ ਆਫ ਪੁਰਤਗੀਜ਼ ਪਾਵਰ ਇਨ ਇੰਡੀਆ, ਵਾਸਕੋ ਡੀ ਗਾਮਾ, ਅਲਬੂਕਰਕ, ਬਾਰਥੋਲੋਮਿਓ ਡਿਆਜ਼, ਜਾਂ ਫਿਰ ਕੋਈ ਨਹੀਂ, ਠੀਕ ਹੈ, ਕੋਈ ਨਹੀਂ ਆਏਗਾ ਇੱਥੇ, ਠੀਕ ਹੈ, ਕੁਐਸਚਨ ਨੰਬਰ 15 ਜਿਹੜਾ ਹੈਗਾ ਇਸਦਾ ਸਹੀ ਆਂਸਰ ਆਪਣਾ ਕੀ ਆਏਗਾ, ਕੁਐਸਚਨ ਨੰਬਰ 15 ਦਾ ਕਰੈਕਟ ਆਂਸਰ ਦੱਸਣਾ ਹੈਗਾ ਕਿ ਵਾਸਤਵਿਕ ਸੰਸਥਾਪਕ ਜਿਹੜਾ ਸੀਗਾ ਇਹ ਕੌਣ ਸੀਗਾ ਪੁਰਤਗਾਲੀਆਂ ਦਾ ਭਾਰਤ ਦੇ ਵਿੱਚ, ਕੁਐਸਚਨ ਨੰਬਰ 15। ਹਾਂਜੀ, ਕੁਐਸਚਨ ਨੰਬਰ 15 ਦਾ ਜਿਹੜਾ ਆਪਣਾ ਸਹੀ ਆਂਸਰ ਰਹੇਗਾ, ਬਿਲਕੁਲ ਜੀ, ਅਲਬੂਕਰਕ, ਠੀਕ ਹੈ, ਕੌਣ ਆਏਗਾ ਜੀ, ਅਲਬੂਕਰਕ ਆਏਗਾ, ਬੀ ਆਪਸ਼ਨ ਆਪਣਾ ਜਿਹੜਾ ਹੈਗਾ ਬਿਲਕੁਲ ਕਰੈਕਟ ਆਂਸਰ ਰਹਿੰਦਾ ਹੈਗਾ ਜੀ, ਠੀਕ ਹੈ, ਠੀਕ ਹੈ, ਕੌਣ ਯਾਨੀ ਕੀ ਆਏਗਾ, ਅਲਬੂਕਰਕ ਆਏਗਾ ਜੀ, ਠੀਕ ਹੈ, ਭਾਰਤ ਵਿੱਚ ਪੁਰਤਗਾਲੀ ਸ਼ਕਤੀ ਦਾ ਵਾਸਤਵਿਕ ਸੰਸਥਾਪਕ ਕੌਣ ਸੀਗਾ, ਅਲਬੂਕਰਕ ਸੀਗਾ, ਬਿਲਕੁਲ ਜੀ, ਅਲਬੂਕਰਕ ਜਿਹੜਾ ਸੀਗਾ, ਠੀਕ ਹੈ, ਇਹ ਯਾਨੀ ਕਿ ਇਹ ਵਾਸਤਵਿਕ ਫਾਊਂਡਰ ਮੰਨਿਆ ਜਾਂਦਾ ਹੈਗਾ ਭਾਰਤ ਵਿੱਚ ਪੁਰਤਗਾਲੀ ਸ਼ਕਤੀ ਦਾ, ਠੀਕ ਹੈ, ਦੇਖੋ ਇਹ ਅਲਬੂਕਰਕ ਜਿਹੜਾ ਸੀਗਾ ਕਿਸ ਤੋਂ ਬਾਅਦ ਬੈਠਾ ਸੀਗਾ ਇਹ, ਠੀਕ ਹੈ, ਤੇ ਅਲਮੀਡਾ ਤੋਂ ਬਾਅਦ ਬਣਿਆ ਸੀਗਾ ਨਾ, ਇਹ ਸੈਕਿੰਡ ਵਾਇਸਰਾਏ ਸੀਗਾ, ਠੀਕ ਹੈ, ਕੀ ਸੀਗਾ, ਸੈਕਿੰਡ ਵਾਇਸਰਾਏ, ਠੀਕ ਹੈ, ਸੈਕਿੰਡ ਵਾਇਸਰਾਏ ਆਫ ਪੁਰਤਗੀਜ਼, ਪੁਰਤਗਾਲੀਆਂ ਦਾ ਸੈਕਿੰਡ ਵਾਇਸਰਾਏ ਸੀਗਾ ਜਿਹੜਾ ਕੌਣ ਸੀਗਾ, ਅਲਬੂਕਰਕ ਜਿਹੜਾ ਸੀ, ਠੀਕ ਹੈ, ਅਲਬੂਕਰਕ ਜਿਹੜਾ ਸੀਗਾ ਇਸਦਾ ਟਾਈਮ ਪੀਰੀਅਡ 1509 ਵੀ ਆ ਜਾਂਦਾ ਹੈਗਾ, ਕਈ ਵਾਰੀ 10 ਵੀ ਆ ਜਾਂਦਾ ਹੈਗਾ, ਤੇ 1509 ਤੋਂ ਲੈ ਕੇ 15 ਤੱਕ ਜਿਹੜਾ ਸੀਗਾ ਇਸਦਾ ਟਾਈਮ ਪੀਰੀਅਡ ਸੀ, ਠੀਕ ਹੈ, ਬਿਲਕੁਲ ਜੀ, ਤੇ ਇਸ ਤੋਂ ਪਹਿਲਾਂ ਕੌਣ ਸੀਗਾ, ਇਸ ਤੋਂ ਪਹਿਲਾਂ ਸੀਗਾ ਅਲਮੀਡਾ, ਠੀਕ ਹੈ, ਕੌਣ ਸੀਗਾ, ਅਲਮੀਡਾ ਸੀਗਾ ਇਸ ਤੋਂ ਪਹਿਲਾਂ, ਠੀਕ ਹੈ, ਤੇ ਅਲਮੀਡਾ ਜਿਹੜਾ ਸੀਗਾ ਇਹ ਫਸਟ ਵਾਇਸਰਾਏ ਸੀਗਾ, ਫਸਟ ਵਾਇਸਰਾਏ ਸੀਗਾ ਅਲਮੀਡਾ, ਤੇ ਇਸਦਾ ਟਾਈਮ ਪੀਰੀਅਡ ਕਿੰਨਾ ਸੀਗਾ ਫਸਟ ਵਾਇਸਰਾਏ ਦਾ, ਤਾਂ ਦੇਖਿਆ ਸੀਗਾ ਆਪਾਂ, ਤੁਸੀਂ ਵੀ ਨਾਲ ਦੀ ਨਾਲ ਦੱਸੋ ਰਾਜੇ, ਅਗਰ ਤੁਹਾਨੂੰ ਕੁਐਸਚਨਸ ਆਉਂਦੇ ਹੈਗੇ ਆ ਤਾਂ ਤੁਸੀਂ ਨਾਲ ਦੀ ਨਾਲ ਤੁਸੀਂ ਆਂਸਰ ਵੀ ਦੇਣ ਦੀ ਕੋਸ਼ਿਸ਼ ਕਰੋ, ਤਾਂ ਕਿ ਤੁਹਾਡੀ ਪ੍ਰੈਕਟਿਸ ਬਣੇ, ਠੀਕ ਹੈ, ਤੇ ਤੁਸੀਂ ਵੀ ਜਿਹੜਾ ਹੈਗਾ ਜਿਹੜੇ ਟੈਸਟ ਦੀ ਤੁਸੀਂ ਤਿਆਰੀ ਕਰ ਰਹੇ ਹੈਗੇ, ਤੁਹਾਡਾ ਟੈਸਟ ਜਿਹੜਾ ਹੈਗਾ ਜਲਦੀ ਕਲੀਅਰ ਹੋਵੇ, ਠੀਕ ਹੈ, 1505 ਤੋਂ ਲੈ ਕੇ 1509 ਤੱਕ ਜਿਹੜਾ ਹੈਗਾ ਇਸਦਾ ਟਾਈਮ ਪੀਰੀਅਡ ਰਹਿੰਦਾ ਹੈਗਾ ਅਲਮੀਡਾ ਦਾ, ਠੀਕ ਹੈ, ਬਿਲਕੁਲ ਜੀ, ਤੇ ਇਹ ਜਿਹੜਾ ਹੈਗਾ ਇਸਨੂੰ ਰੀਅਲ ਫਾਊਂਡਰ ਮੰਨਿਆ ਜਾਂਦਾ ਹੈਗਾ ਕਿ ਇਸਨੂੰ ਜਿਹੜਾ ਹੈਗਾ ਅਲਬੂਕਰਕ ਜਿਹੜਾ ਹੁੰਦਾ ਹੈਗਾ ਜੀ, ਠੀਕ ਹੈ, ਤੇ ਜਿਹੜਾ ਇਹ ਅਲਬੂਕਰਕ ਹੁੰਦਾ ਹੈ ਨਾ, ਅਲਬੂਕਰਕ ਕੀ ਕਰਦਾ ਹੈਗਾ, ਬਿਲਕੁਲ ਅਜੇ ਜੀ, ਤੇ ਇਹ ਜਿਹੜਾ ਹੈਗਾ ਯਾਨੀ ਕਿ ਜਿਹੜੇ 1510 ਦੇ ਵਿੱਚ, 1510 ਦੇ ਵਿੱਚ ਕੀ ਕਰਦਾ ਹੈਗਾ ਅਲਬੂਕਰਕ ਜਿਹੜਾ ਹੈਗਾ, ਇਹ ਬੀਜਾਪੁਰ ਦਾ ਸ਼ਾਸਕ ਹੁੰਦਾ ਹੈਗਾ, ਬੀਜਾਪੁਰ, ਬੀਜਾਪੁਰ ਦਾ ਸ਼ਾਸਕ ਹੁੰਦਾ ਹੈਗਾ, ਕੌਣ ਹੁੰਦਾ ਹੈਗਾ, ਯੂਸ਼ਫ ਆਦਿਲ ਸ਼ਾਹ, ਠੀਕ ਹੈ, ਕੌਣ, ਯੂਸ਼ਫ ਆਦਿਲ ਸ਼ਾਹ ਹੁੰਦਾ ਹੈਗਾ, ਆਦਿਲ ਸ਼ਾਹ, ਆਦਿਲ ਸ਼ਾਹ, ਆਦਿਲ ਸ਼ਾਹ ਤੋਂ ਜਿਹੜਾ ਹੈਗਾ ਗੋਆ ਲੈ ਲੈਂਦਾ ਹੈ, ਕੀ ਲੈ ਲੈਂਦਾ ਹੈਗਾ, ਮੇਨ ਕੰਮ ਇਸਦਾ ਕੀ ਹੁੰਦਾ ਹੈਗਾ ਕਿ ਇਹ ਗੋਆ ਜਿਹੜਾ ਹੈਗਾ ਇਹ ਖਰੀਦ, ਇਹ ਮਤਲਬ ਜਿੱਤ ਲੈਂਦਾ ਹੈਗਾ, ਬੀਜਾਪੁਰ ਦੇ ਸ਼ਾਸਕ ਯੂਸ਼ਫ ਆਦਿਲ ਸ਼ਾਹ ਤੋਂ ਜਿਹੜਾ ਹੈਗਾ ਇਹ ਕੀ ਕਰ ਲੈਂਦਾ ਹੈਗਾ, ਗੋਆ ਨੂੰ ਆਪਣੇ ਅਧੀਨ ਕਰ ਲੈਂਦਾ ਹੈਗਾ, ਠੀਕ ਹੈ, ਤੇ ਬਾਅਦ ਵਿੱਚ ਜਿਹੜਾ ਗੋਆ ਹੈਗਾ ਨਾ, ਦੇਖ 1510 ਦੇ ਵਿੱਚ ਗੋਆ ਨੂੰ ਆਪਣੇ ਅਧੀਨ ਕਰਦਾ ਹੈਗਾ, ਤੇ ਗੋਆ ਜਿਹੜਾ ਹੈਗਾ 1530 ਦੇ ਵਿੱਚ, ਠੀਕ ਹੈ, 1530 ਦੇ ਵਿੱਚ ਕੀ ਹੈਗਾ ਕਿ ਇਹ ਜਿਹੜਾ ਹੈਗਾ
ਇਹ 1530 ਦੇ ਵਿੱਚ ਗੋਆ ਜਿਹੜਾ ਹੈਗਾ ਇਹਨਾਂ ਦੀ ਯਾਨੀ ਕਿ ਮੇਨ ਫੈਕਟਰੀ ਜਿਹੜੀ ਹੈਗੀ ਹੈ ਬਣ ਜਾਂਦੀ ਹੈਗੀ। ਪਹਿਲਾਂ ਕਿਹੜੀ ਹੁੰਦੀ ਹੈਗੀ ਹੈ 1503 ਦੇ ਵਿੱਚ ਜਿਹੜੀ ਬਣਾਈ ਹੁੰਦੀ ਹੈ ਕੋਚਿਨ ਹੁੰਦੀ ਹੈਗੀ। 1530 ਦੇ ਵਿੱਚ ਕਿਹੜੀ ਬਣ ਜਾਂਦੀ ਹੈਗੀ ਹੈ ਜੀ 1530 ਦੇ ਵਿੱਚ ਬਣਦੀ ਹੈਗੀ ਹੈ ਗੋਆ ਜਿਹੜੀ ਹੈਗੀ ਹੈ ਬਣਦੀ ਹੈਗੀ ਹੈ। ਠੀਕ ਹੈ ਬਿਲਕੁਲ ਜੀ। ਤੇ ਜਿਹੜਾ ਯਾਨੀ ਕਿ ਅਲਬੂਕਰਕ ਜਿਹੜਾ ਹੁੰਦਾ ਹੈ ਨਾ ਇਸਦਾ ਇੱਕ ਕੰਮ ਹੋਰ ਤੁਹਾਨੂੰ ਦੱਸਦਾ, ਇਸਨੇ ਸਤੀ ਪ੍ਰਥਾ ਦੇ ਉੱਪਰ ਬੈਨ ਲਗਾਇਆ ਸੀ। ਇਸਦੇ ਉੱਪਰ ਸਤੀ ਪ੍ਰਥਾ ਦੇ ਉੱਪਰ, ਸਤੀ ਪ੍ਰਥਾ ਦੇ ਉੱਪਰ ਆਪਾਂ ਇੱਕ ਹੋਰ ਦੇਖਦੇ ਹੈਗੇ ਆ ਕਿ ਸਤੀ ਪ੍ਰਥਾ ਦੇ ਉੱਪਰ ਪ੍ਰੋਪਰ ਰੂਪ ਦੇ ਵਿੱਚ ਵਿਲੀਅਮ ਬੈਂਟਿੰਗ ਜਿਹੜੇ ਹੁੰਦੇ ਹੈਗੇ ਆ ਰਾਜਾ ਰਾਮ ਮੋਹਨ ਰਾਏ ਦੇ ਟਾਈਮ ਪੀਰੀਅਡ ਦੇ ਵਿੱਚ ਐਕਟ ਨੰਬਰ 17 ਦੇ ਅਕੋਰਡਿੰਗ ਜਿਹੜਾ ਹੈਗਾ ਰੋਕ ਲਗਾਈ ਜਾਂਦੀ ਹੈਗੀ 4 ਦਸੰਬਰ 1909। ਠੀਕ ਹੈ ਤਾਂ ਸਤੀ ਪ੍ਰਥਾ ਦੇ ਉੱਪਰ ਇਸਨੇ ਰੋਕ ਲਗਾਇਆ ਸੀਗਾ। ਕਿਉਂ ਲਗਾਇਆ ਅਲਬੂਕਰਕ ਨੇ? ਬਿਲਕੁਲ ਜੀ, ਅਲਬੂਕਰਕ ਨੇ ਯਾਨੀ ਕਿ ਕਿਉਂ ਰੋਕ ਲਗਾਈ ਸੀਗੀ? ਦੇਖੋ ਜਿਹੜੀ ਇੰਡੀਅਨਸ ਜਿਹੜੀਆਂ ਸੀਗੀਆਂ, ਇੰਡੀਅਨ ਵੂਮੈਨ ਜਿਹੜੀਆਂ ਹੁੰਦੀਆਂ ਸੀਗੀਆਂ, ਇੰਡੀਅਨ ਵੂਮੈਨਸ ਜਦੋਂ ਵਿਧਵਾ ਹੋ ਜਾਂਦੀਆਂ ਸੀਗੀਆਂ, ਠੀਕ ਹੈ, ਤੇ ਉਹਨਾਂ ਨੂੰ ਜਿਹੜਾ ਸੀਗਾ ਸਤੀ ਕਰ ਦਿੱਤਾ ਜਾਂਦਾ ਸੀਗਾ। ਠੀਕ ਹੈ ਤਾਂ ਇਹ ਜਿਹੜੀਆਂ ਸੀਗੀਆਂ ਇੰਡੀਅਨ ਵੂਮੈਨਸ ਜਿਹੜੀਆਂ ਸੀਗੀਆਂ ਇਹਨਾਂ ਨੂੰ ਸਤੀ ਕੀਤਾ ਜਾਂਦਾ ਸੀਗਾ। ਇਸਨੇ ਸਤੀ ਪ੍ਰਥਾ ਦੇ ਉੱਪਰ ਬੈਨ ਲਗਾਇਆ, ਇਸਨੇ ਅਲਬੂਕਰਕ ਨੇ ਲਗਾਇਆ। ਕਿਉਂ ਲਗਾਇਆ? ਕਿਉਂਕਿ ਜਿਹੜੀਆਂ ਇਹ ਇੰਡੀਅਨਸ ਜਿਹੜੀਆਂ ਵੂਮੈਨਸ ਜਿਹੜੀਆਂ ਹੁੰਦੀਆਂ ਸੀਗੀਆਂ, ਠੀਕ ਹੈ, ਇਹ ਜਿਹੜੇ ਮਤਲਬ ਪੁਰਤਗਾਲੀ ਲੋਕ ਜਿਹੜੇ ਹੁੰਦੇ ਸੀਗੇ ਜੀ, ਪੁਰਤਗਾਲੀ, ਠੀਕ ਹੈ, ਇਹ ਕੀ ਕਰਦਾ ਸੀਗਾ, ਇਹ ਵਿਧਵਾ ਔਰਤਾਂ ਜਿਹੜੀਆਂ ਹੁੰਦੀਆਂ ਸੀਗੀਆਂ ਇਹਨਾਂ ਦੇ ਨਾਲ ਕੀ ਕਰਦਾ ਦਿੰਦਾ ਸੀਗਾ? ਵਿਆਹ ਕਰ ਦਿੰਦਾ ਸੀਗਾ। ਠੀਕ ਹੈ, ਆਪਣੀ ਹੀ ਜਾਤੀ ਦੇ ਲੋਕ ਜਿਹੜੇ ਸੀਗੇ ਯਾਨੀ ਕਿ ਪੁਰਤਗਾਲੀ ਲੋਕ ਜਿਹੜੇ ਹੁੰਦੇ ਸੀਗੇ ਇਹਨਾਂ ਪੁਰਤਗਾਲੀਆਂ ਦੇ ਨਾਲ ਜਿਹੜਾ ਸੀਗਾ ਇਹ ਵਿਧਵਾ ਔਰਤਾਂ ਦਾ ਵਿਆਹ ਕਰ ਦਿੰਦਾ ਹੁੰਦਾ ਸੀਗਾ। ਬਿਲਕੁਲ ਜੀ, ਠੀਕ ਹੈ, ਰੀਮੈਰਿਜ ਸਟਾਰਟ ਕੀਤੀ ਇਸਨੇ। ਕਿਉਂ ਕੀਤੀ? ਦੇਖੋ ਇਸਨੇ ਕੋਈ ਇੰਡੀਆ ਦੇ ਵਿੱਚ ਭਲਾਈ ਥੋੜੀ ਕਰਨੀ ਸੀਗੀ। ਠੀਕ ਹੈ, ਇਸਦਾ ਮੇਨ ਮੋਟਿਵ ਕੀ ਸੀਗਾ ਇਸ ਬੰਦੇ ਦਾ? ਇਸਦਾ ਮੇਨ ਮੋਟਿਵ ਸੀਗਾ ਕਿ ਜਿਹੜੇ ਯਾਨੀ ਕਿ ਜਿਹੜੇ ਪੁਰਤਗਾਲੀ ਤੇ ਇਹ ਵਿਧਵਾ ਲੋਕ ਵਿਧਵਾ ਔਰਤਾਂ ਜਿਹੜੀਆਂ ਹੈਗੀਆਂ ਇਹਨਾਂ ਦੀ ਜਿਹੜੀ ਸੰਤਾਨ ਹੋਵੇਗੀ, ਠੀਕ ਹੈ, ਇਹਨਾਂ ਦੇ ਜਦੋਂ ਮੈਰਿਜ ਹੋ ਜਾਏਗੀ ਸੰਤਾਨ ਪੈਦਾ ਹੋਵੇਗੀ ਤਾਂ ਉਹ ਸੰਤਾਨ ਕਿਹੜੀ ਹੋਵੇਗੀ? ਉਹ ਪੁਰਤਗੀਜ਼ ਹੋਏਗੀ। ਠੀਕ ਹੈ, ਇਹ ਕੀ ਹੋਏਗੀ? ਉਹ ਪੁਰਤਗੀਜ਼ ਹੋਏਗੀ। ਮਤਲਬ ਪੁਰਤਗਾਲੀਆਂ ਦੀ ਜਿਹੜੀ ਸਟਰੈਂਥ ਜਿਹੜੀ ਹੈਗੀ ਹੈ, ਇਹਨਾਂ ਦੀ ਜਨਸੰਖਿਆ ਜਿਹੜੀ ਹੈਗੀ ਹੈ, ਠੀਕ ਹੈ, ਉਹ ਕੀ ਹੋਏਗਾ? ਇਹਨਾਂ ਦੀ ਜਨਸੰਖਿਆ ਜਿਹੜੀ ਹੈਗੀ ਹੈ ਵੱਧ ਜਾਵੇਗੀ ਇਹਨਾਂ ਨੇ ਆਪਣੇ ਫਾਇਦੇ ਦੇ ਲਈ। ਠੀਕ ਹੈ, ਇਸਨੇ ਅਲਬੂਕਰਕ ਨੇ ਆਪਣੇ ਫਾਇਦੇ ਦੇ ਲਈ ਜਿਹੜਾ ਸੀਗਾ, ਠੀਕ ਹੈ, ਇਹ ਕੀ ਕੀਤਾ ਸੀਗਾ ਕਿ ਇਸਨੇ ਸਤੀ ਪ੍ਰਥਾ ਜਿਹੜਾ ਸੀਗਾ ਸਤੀ ਪ੍ਰਥਾ ਦੇ ਉੱਪਰ ਰੋਕ ਲਗਾਈ ਸੀਗੀ। ਇੰਨੀ ਗੱਲ ਤੁਸੀਂ ਜਿਹੜੀ ਹੈਗੀ ਧਿਆਨ ਜ਼ਰੂਰ ਰੱਖੋ। ਨੈਕਸਟ ਕੁਐਸਚਨ ਆਪਣਾ, ਗਵਰਨਰ ਨੂੰ ਔਰੰਗਜ਼ੇਬ ਦੁਆਰਾ ਭਾਰਤ ਵਿੱਚੋਂ ਕੱਢ ਦਿੱਤਾ ਗਿਆ ਸੀਗਾ। ਵਿਚ ਬ੍ਰਿਟਿਸ਼ ਗਵਰਨਰ ਆਫ ਦੀ ਈਸਟ ਇੰਡੀਆ ਕੰਪਨੀ ਵਾਸ ਐਕਸਪੈਲਡ ਫਰੋਮ ਇੰਡੀਆ ਬਾਈ ਔਰੰਗਜ਼ੇਬ? ਅੱਛਾ, ਕਿਹੜੇ ਗਵਰਨਰ ਨੂੰ ਯਾਨੀ ਕਿ ਔਰੰਗਜ਼ੇਬ ਦੇ ਦੁਆਰਾ ਜਿਹੜਾ ਸੀਗਾ ਭਾਰਤ ਦੇ ਵਿੱਚੋਂ ਕੱਢ ਦਿੱਤਾ ਗਿਆ ਸੀ? ਕੁਐਸਚਨ ਨੰਬਰ 16 ਜਿਹੜਾ ਹੈਗਾ ਇਸਦਾ ਸਹੀ ਆਨਸਰ ਕੀ ਆਏਗਾ? ਅੰਗਿਆਰ, ਸਰ ਜਾਨ ਚਾਈਲਡ, ਨਿਕੋਲਸ ਵੇਟ ਜਾਂ ਫਿਰ ਕੋਈ ਵੀ ਨਹੀਂ? ਕੁਐਸਚਨ ਨੰਬਰ 16 ਦਾ ਸਹੀ ਆਨਸਰ, ਕਿਸ ਨੂੰ ਜਿਹੜਾ ਸੀਗਾ ਯਾਨੀ ਕਿ ਔਰੰਗਜ਼ੇਬ ਦੇ ਦੁਆਰਾ ਜਿਹੜਾ ਸੀਗਾ ਬਾਹਰ ਕੱਢ ਦਿੱਤਾ ਗਿਆ ਸੀਗਾ? ਤਾਂ ਬਿਲਕੁਲ ਸਰ ਜਾਨ ਚਾਈਲਡ ਜਿਹੜੇ ਸੀਗੇ, ਚਾਈਲਡ ਛੋਟਾ ਜਿਹਾ ਬੱਚਾ ਮੰਨ ਲਓ, ਠੀਕ ਹੈ, ਬੱਚਾ ਨਹੀਂ ਸੀਗਾ ਯਾਦ ਕਰਨ ਦੇ ਲਈ, ਠੀਕ ਹੈ, ਤੇ ਇਹਨੂੰ ਬੱਚਾ ਸਮਝ ਕੇ ਔਰੰਗਜ਼ੇਬ ਨੇ ਕੀ ਕੀਤਾ ਕਿ ਇਸਨੇ ਜਿਹੜਾ ਸੀਗਾ ਹੁਗਲੀ ਦੇ ਵਿੱਚੋਂ ਬਾਹਰ ਕੱਢ ਦਿੱਤਾ। ਠੀਕ ਹੈ, ਕਿੱਥੋਂ? ਹੁਗਲੀ ਦੇ ਵਿੱਚੋਂ ਬਾਹਰ ਕੱਢ ਦਿੱਤਾ ਕਦੋਂ? 1686 ਦੇ ਵਿੱਚ। ਕਦੋਂ ਕੱਢਿਆ ਸੀਗਾ? ਈਅਰ ਵੀ ਤੁਸੀਂ ਯਾਦ ਰੱਖਣਾ ਹੈਗਾ, 1686 ਦੇ ਵਿੱਚ ਜਿਹੜਾ ਸੀਗਾ ਇਸਨੂੰ ਕੀ ਕੀਤਾ ਕਿ ਇਸਨੂੰ ਜਿਹੜਾ ਸੀਗਾ ਹੁਗਲੀ ਦੇ ਵਿੱਚੋਂ ਬਾਹਰ ਕੱਢ ਦਿੱਤਾ ਸੀ। ਠੀਕ ਹੈ, ਤੇ ਇਸ ਟਾਈਮ ਯਾਨੀ ਕਿ ਅੰਗਰੇਜ਼ਾਂ ਨੂੰ ਬਾਹਰ ਕੱਢ ਦਿੱਤਾ, ਤੇ ਕੰਪਨੀ ਦਾ ਗਵਰਨਰ ਕੌਣ ਸੀਗਾ ਉਸ ਟਾਈਮ ਦੇ ਵਿੱਚ? ਕੰਪਨੀ ਦਾ, ਬ੍ਰਿਟਿਸ਼ ਇਸਟ ਇੰਡੀਆ ਕੰਪਨੀ ਦਾ ਗਵਰਨਰ ਕੌਣ ਸੀਗਾ? ਉਹ ਇਹੀ ਸੀਗਾ, ਸਰ ਜਾਨ ਚਾਈਲਡ। ਠੀਕ ਹੈ, ਇਸ ਨੂੰ ਜਿਹੜਾ ਸੀਗਾ ਬਾਹਰ ਕੱਢ, ਠੀਕ ਹੈ, ਬਿਲਕੁਲ ਜੀ, ਕਦੋਂ? 1686 ਦੇ ਵਿੱਚ। ਕਰਨਾਟਕ ਯੁੱਧ ਵਿੱਚ ਕਿਸ ਵਿਚਕਾਰ ਹੋਇਆ ਸੀਗਾ? ਕਰਨਾਟਕ ਯੁੱਧ ਕਿਸ ਵਿਚਕਾਰ ਹੋਇਆ ਸੀਗਾ? ਬਿਟਵੀਨ ਹੂਮ ਵਾਸ ਦਾ ਕਰਨਾਟਕ ਵਾਰ ਫਾਊਟ? ਅੰਗਰੇਜ਼ਾਂ ਦੇ ਵਿਚਕਾਰ, ਫਰਾਂਸੀਸੀਆਂ ਦੇ ਵਿਚਕਾਰ, ਅੰਗਰੇਜ਼ਾਂ ਤੇ ਡੱਚਾਂ ਦੇ ਵਿਚਕਾਰ, ਅੰਗਰੇਜ਼ਾਂ ਤੇ ਮਰਾਠੇ ਦੇ ਵਿਚਕਾਰ, ਹੈਦਰ ਅਲੀ ਤੇ ਮਰਾਠੇ ਦੇ ਵਿਚਕਾਰ? ਕੁਐਸਚਨ ਨੰਬਰ 17 ਜਿਹੜਾ ਹੈਗਾ ਜੀ ਇਸਦਾ ਸਹੀ ਆਨਸਰ ਕੀ ਆਏਗਾ? ਕੁਐਸਚਨ ਨੰਬਰ 17 ਦਾ ਕਿ ਜਿਹੜੇ ਸੀਗੇ ਕਰਨਾਟਕ ਯੁੱਧ ਜਿਹੜੇ ਸੀਗੇ ਕਿੰਨਾ ਦੇ ਵਿਚਕਾਰ ਹੋਏ ਸੀਗੇ? ਬਿਲਕੁਲ ਜੀ, ਕਰਨਾਟਕ ਯੁੱਧ ਜਿਹੜੇ ਸੀਗੇ ਅੰਗਰੇਜ਼ਾਂ ਅਤੇ ਫਰਾਂਸੀਸੀਆਂ ਦੇ ਵਿਚਕਾਰ ਹੋਏ ਸੀਗੇ ਜੀ। ਠੀਕ ਹੈ, ਤੇ ਇਹ ਕਰਨਾਟਕ ਯੁੱਧ ਕਿਹੜੇ ਕਿਹੜੇ ਸੀਗੇ? 3 ਹੋਏ ਸੀਗੇ, 1746-48 ਦੇ ਵਿੱਚ ਹੋਇਆ ਸੀਗਾ। ਠੀਕ ਹੈ, ਇੱਕ ਜਿਹੜਾ ਸੀਗਾ 1749 ਤੋਂ ਲੈ ਕੇ 54 ਤੱਕ ਹੋਇਆ ਸੀਗਾ, 54 ਤੱਕ ਹੋਇਆ ਸੀਗਾ, ਇੱਕ ਸਿਰਫ 1757 ਤੋਂ ਲੈ ਕੇ 63 ਤੱਕ, 63 ਤੱਕ। ਠੀਕ ਹੈ, ਤੇ ਇਹ 3 ਯੁੱਧ ਹੋਏ ਸੀਗੇ ਜੀ। ਠੀਕ ਹੈ, ਈਸਟ ਇੰਡੀਆ ਕੰਪਨੀ ਸਮਾਪਤ ਹੋਈ ਸੀਗੀ, ਫਰਾਂਸੀਸੀ ਈਸਟ ਇੰਡੀਆ ਕੰਪਨੀ ਯਾਨੀ ਕਿ ਸਥਾਪਿਤ ਹੋਈ ਸੀ, ਸੋਰੀ, ਕਿਸ ਦੇ ਟਾਈਮ ਪੀਰੀਅਡ ਦੇ ਵਿੱਚ ਸਥਾਪਿਤ ਹੋਈ ਸੀ? ਦਾ ਫਰਸਟ ਈਸਟ ਇੰਡੀਆ ਕੰਪਨੀ ਵਾਸ ਐਸਟੈਬਲਿਸ਼ਡ ਇਨ, ਤਾਂ ਇਹ ਕਿਸ ਦੇ ਟਾਈਮ ਪੀਰੀਅਡ ਦੇ ਵਿੱਚ? ਲੂਈ 14ਵੇਂ ਦੇ ਟਾਈਮ ਪੀਰੀਅਡ ਦੇ ਵਿੱਚ। ਇਸ ਦੇ ਟਾਈਮ ਪੀਰੀਅਡ ਦੇ ਵਿੱਚ ਲੂਈ 14ਵੇਂ ਦੇ ਟਾਈਮ ਪੀਰੀਅਡ ਦੇ ਵਿੱਚ ਜਿਹੜੀ ਸੀਗੀ ਈਸਟ ਇੰਡੀਆ ਕੰਪਨੀ ਜਿਹੜੀ ਸੀਗੀ ਇਸਦੀ ਸਥਾਪਨਾ ਹੋਈ ਸੀਗੀ ਜੀ। ਤੇ ਦੇਖੋ ਈਸਟ ਇੰਡੀਆ ਕੰਪਨੀ ਦੇ ਵਿੱਚ ਜਿਹੜਾ ਸੀਗਾ, ਸੋਰੀ, ਫਰਾਂਸੀਸੀ ਈਸਟ ਇੰਡੀਆ ਕੰਪਨੀ, ਸੋਰੀ, ਠੀਕ ਹੈ, ਫਰਾਂਸੀਸੀ ਈਸਟ ਇੰਡੀਆ ਕੰਪਨੀ ਜਿਹੜੀ ਸੀਗੀ ਇਹ ਲੂਈ 14ਵੇਂ ਦੇ ਸਮੇਂ ਸ਼ੁਰੂ ਹੋਈ ਸੀਗੀ, ਤੇ ਲੂਈ 14ਵੇਂ ਦਾ ਇੱਕ ਮੰਤਰੀ ਸੀਗਾ ਕੋਲਬਰਟ, ਠੀਕ ਹੈ, ਕੋਲਬਰਟ,
ਠੀਕ ਹੈ। ਕੋਲਬਰਟ ਜਿਹੜਾ ਸੀਗਾ ਇਸਨੇ 1664 ਦੇ ਵਿੱਚ ਇਸਦੀ ਜਿਹੜੀ ਸੀਗੀ ਫੈਕਟਰੀ ਦੀ ਸਥਾਪਨ ਫ੍ਰੈਂਚ ਈਸਟ ਇੰਡੀਆ ਕੰਪਨੀ ਜਿਹੜੀ ਸੀਗੀ ਫ੍ਰੈਂਚ ਈਸਟ ਇੰਡੀਆ ਕੰਪਨੀ ਦੀ ਸਥਾਪਨਾ ਕੀਤੀ ਸੀਗੀ ਜੀ। ਠੀਕ ਹੈ, ਕਿਸਨੇ ਕੀਤੀ ਸੀਗੀ? ਕੋਲਬਰਟ ਦੀ ਸਹਾਇਤਾ ਦੇ ਨਾਲ ਕੀਤੀ ਗਈ ਸੀਗੀ, ਲੂਈ 14ਵੇਂ ਦੇ ਸਮੇਂ ਕੀਤੀ ਗਈ ਸੀਗੀ। ਕੰਪਨੀ ਦੇਸ ਇੰਡਸੇ ਓਰੀਐਂਟਲ ਕੰਪਨੀ, ਠੀਕ ਹੈ, ਕੀ ਨਾਮ ਸੀਗਾ? ਕੰਪਨੀ ਦੇਸ ਇੰਡਸੇ ਓਰੀਐਂਟਲ ਕੰਪਨੀ ਜਿਹੜੀ ਹੈਗੀ ਹੈ ਇਹਨਾਂ ਦੀ ਕੰਪਨੀ ਸੀਗੀ ਜੀ। ਕਲਾਸ ਨੂੰ ਲਾਈਕ ਸ਼ੇਅਰ ਔਰ ਸਬਸਕ੍ਰਾਈਬ ਕਰ ਦਿਓ ਜੀ ਜਲਦੀ ਜਲਦੀ, ਠੀਕ ਹੈ। ਈਸਟ ਇੰਡੀਆ ਕੰਪਨੀ ਸਥਾਪਿਤ ਹੋਈ, ਠੀਕ ਹੈ, ਈਸਟ ਇੰਡੀਆ ਕੰਪਨੀ ਜਿਹੜੀ ਸੀਗੀ ਇਸਦੀ ਸਥਾਪਨਾ ਕਦੋਂ ਹੋਈ ਸੀਗੀ ਜੀ? ਡੈਨਿਸ਼ ਈਸਟ ਇੰਡੀਆ ਕੰਪਨੀ, ਸੋਰੀ, ਡੈਨਿਸ਼ ਈਸਟ ਇੰਡੀਆ ਕੰਪਨੀ ਜਿਹੜੀ ਸੀਗੀ ਇਸਦੀ ਸਥਾਪਨਾ ਕਦੋਂ ਹੋਈ ਸੀਗੀ? ਤਾਂ ਕੁਸ਼ਚਨ ਨੰਬਰ ਹੈਗਾ 1616 ਦੇ ਵਿੱਚ ਹੋਈ ਸੀ, ਠੀਕ ਹੈ, ਕਦੋਂ? 1616 ਦੇ ਵਿੱਚ। ਸਾਵਲ ਕਲਾਸਿਸ ਦੇ ਆਨਲਾਈਨ ਪੇਡ ਕੋਰਸਿਸ ਜਿਹੜੇ ਹੈਗੇ ਆ ਇਹਨਾਂ ਨੂੰ ਤੁਸੀਂ ਲੈਣ ਦੇ ਲਈ ETT ਪੇਪਰ 1 ETT ਦੇ ਲਈ, ਪੇਪਰ 2 SST ਦੇ ਲਈ, ਪੇਪਰ 2 ਮੈਥ ਸਾਇੰਸ ਦੇ ਲਈ ਤੁਸੀਂ ਜੁਆਇਨ ਕਰ ਸਕਦੇ ਹੈਗੇ ਹੋ, ਠੀਕ ਹੈ ਜੀ। ਠੀਕ ਹੈ ਜੀ, ਇਹ ਲਾਸਟ ਕੁਐਸਚਨ ਹੈਗਾ ਜੀ ਤੁਹਾਡਾ, ਠੀਕ ਹੈ ਜੀ। ਦੇਖੋ, ਕਿਹੜੇ ਮੁਗਲ ਸਮਰਾਟ ਦੇ ਕਾਲ ਵਿੱਚ ਇੰਗਲਿਸ਼ ਈਸਟ ਇੰਡੀਆ ਕੰਪਨੀ ਨੇ ਭਾਰਤ ਵਿੱਚ ਸਭ ਤੋਂ ਪਹਿਲਾਂ ਸਥਾਪਨਾ ਸਥਾਪਿਤ ਕੀਤੀ? ਠੀਕ ਹੈ, ਕੁਐਸਚਨ ਨੰਬਰ 20 ਦਾ ਸਹੀ ਆਂਸਰ ਜਿਹੜਾ ਹੈਗਾ ਜਹਾਂਗੀਰ ਆਏਗਾ ਜੀ। ਇਹ ਸੀਗਾ ਤੁਹਾਡਾ ਲਾਸਟ ਕੁਐਸਚਨ, ਠੀਕ ਹੈ ਜੀ। ਓਕੇ ਜੀ, ਬਾਏ, ਥੈਂਕ ਯੂ, ਟੇਕ ਕੇਅਰ। ਤੇ ਅਗਲੀ ਕਲਾਸ ਜਿਹੜੀ ਹੈਗੀ ਤੁਸੀਂ ਆਪਣੀ ਕਲਾਸ ਲਗਾਓ, ਜੁਆਇਨ ਕਰੋ। CDP ਦੀ ਕਲਾਸ ਹੋਏਗੀ ਤੁਹਾਡੀ ਨੈਕਸਟ ਕਲਾਸ, ਹੁਣੇ ਹੁਣੇ ਜਿਹੜਾ ਹੈਗਾ ਤੁਸੀਂ ਇਧਰੋਂ ਜਾ ਕੇ ਯਾਨੀ ਕਿ CDP ਦੇ ਵਿੱਚ ਜੁਆਇਨ ਹੋਣਾ ਹੈਗਾ ਤੇ ਕਲਾਸ ਨੂੰ ਜੁਆਇਨ ਕਰੋ ਜੀ, ਠੀਕ ਹੈ ਜੀ। ਤੇ ਇਸੇ ਤਰ੍ਹਾਂ ਬਣੇ ਰਹਿਣਾ ਹੈਗਾ, ਡੇਲੀ ਤੁਹਾਡੀ ਕਲਾਸਿਸ ਲੱਗਣਗੀਆਂ। ਲਾਈਵ ਕੋਰਸ ਜਿਹੜਾ ਹੈਗਾ ਤੁਸੀਂ ਲੈ ਸਕਦੇ ਹੈਗੇ ਹੋ, ਠੀਕ ਹੈ, ਪੇਡ ਬੈਚ ਜਿਹੜਾ ਹੈਗਾ। ਓਕੇ ਜੀ, ਬਾਏ, ਥੈਂਕ ਯੂ, ਟੇਕ ਕੇਅਰ। ਲਾਈਕ, ਸ਼ੇਅਰ ਔਰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ ਜਾਂਦੇ ਜਾਂਦੇ। ਓਕੇ ਜੀ, ਬਾਏ।